सतगुर अपने सुनी अरदास कारज आया सगला रास प्यार करियो अरदास कर चले बहुत सियाणप जमका पौ पिया पे छोड़ सियाणप सकले मन तन अर्प कर ओ मन तन अर्प कर अरदास करने वेले अगला ध्यान रखियो पूजो गुर के पैर पूजो गुर के पैर गुरमत जाए यार गुरमत जाए साजना के संग ओ साजना के संग पवजल देख
देखम तर भवजन देखम तर बोलो गुरु पैर कर सो गुरु पैर वाहे गुरु
वाहे गुरु वाहे गुरु वाहे वाहे गुरु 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 साडा प्यार एहो जिहा होवे सारे गुरमुख गुरु बिना ਪਾਸੋਂ ਮੰਗੀਏ ਤਾਂ ਲਾਜ ਮਰਾਈਏ ਆ ਪਿਆਰ ਕਰ ਗੁਰੂ ਬਿਨਾ ਮੈਂ ਨਾਈ ਹੋਰ ਗੁਰ ਪੈ ਅਰਦਾਸ ਕਰ ਬਹੁਤੇ ਘਰੀ ਪਰਾਉਣਾ ਜਿਉਂ ਰਹਿੰਦਾ ਭੁੱਖਾ ਉਤੇ ਘਰੀ ਪਰਾਉਣਾ ਜਿਉਂ ਰਹਿੰਦਾ ਭੁੱਖਾ ਸਾਂਝਾ ਬੱਬ ਨਾ ਰੋਈਏ ਚਿੱਤ ਚਿੰਤ ਨਾ ਝੁੱਖਾ ਗੁਰੂ ਬਿਨਾ ਮੈਂ ਨਹੀਂ ਹੋਰ एक पल जिस जन की आसा एक पल एक पल जिस जन की आसा तिसकी कटिए जम की फासा गुरु बिना मैं नहीं होर गुरु बिना मैं नहीं होर सारियां भैणां गुरु ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ ਕਿਸ ਹੀ ਧੜਾ ਕੀਆ ਕੁੜਮ ਸੱਕੇ ਨਾਲ ਜਵਾਈ ਕਈਆਂ ਦੇ ਕੁੜਮ ਬੜੇ ਤਕੜੇ ਹੁੰਦੇ ਇੱਥੇ ਖਾਨਾ ਬਣ ਜਾਂਦਾ ਮੇਰੇ ਕੁੜਮ ਤਕੜੇ ਹੈ ਪਿਤਾ ਜੀ ਕਹਿੰਦੇ ਕਿਸ ਹੀ ਧੜਾ ਕੀਆ ਕੁੜਮ ਸੱਕੇ ਨਾਲ ਜਵਾਈ ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ
सिख सारयां दा सत्कार करे। पर आखां विचों फड़कदी है कि निक्के पत्तियां दे उंझे नूं बल गई। मैनूं कहिंदी है वास्तु शास्त्र अनुसार इह चंगी है। मैं बड़ा नहां हो गया जी, इहदा फिर की मसल वर्त कर चल रहे है जी। बेटा ये बेटा लड़ाई होती दोवे जी सुखी बड़े रहते अगे गए अपना कमरा अगे गए ड्राइंग रूम सारा अगे गए रसोई खाई वास्तु शास्त्र के अनुसार सिलेंडर रखे है। वास्तु शास्त्र अनुसार चुल्हा उस दिशा वाल लाया। वास्तु शास्त्र अनुसार अभी सारी रसोई के बर्तन इतों तक कि जेड़ी कोठियां मगर जगह खाली होंगी ना दस बारह गज उन्हें तो चलने लिया कपड़े तो उतों तक मैं माता लै गई कभी वो जनरेटर लिखे उसे जनरेटर लिया देखे यदि काका यदि वासु शास्त्र पुछ के लाया इस दिशा वाल जिधर उन्होंने कहे उधर मैं माता जी इधर की होंगे यदि काका कभी खराब नहीं होंगे वासु शास्त्र अनुसार लाओ कभी खराब नहीं मेरी कीर जाने मैं पांच बाबा की क्या मैं क्या गुरु महाराज ने कहते अगे प्रोग्राम की जल्दी है एक माता जिस ढंग ना सुना रही है ना मैं माता के हिरदे से कितने भी कलगियां ले दर्शन नहीं हो रहे सारे हिरदे से वासु शास्त्र ही बैठा है। मैं गुरु महाराज ने भी हूं तू निकल जाए तू आपको साधना इतने तेरी चलनी नहीं भाई हूं कल ही भी है इन मैं की समझावगा की कहगा समझा देना को मर्जी कर वो वरते थे बदलना पड़ना आज के सत्संग चो भी वो वरते थे बनती गल औका देना नहीं आप चलो मैं मन सोचा कि बहुत ज्यादा बैठा वास्तु कलगियां नजर ही नहीं आ रहे गोबिंद सिंह महाराज गुरु महाराज ने कर असी जी निकलन लगे वो माता कहती नहीं कुछ लसना ला के जाओ मैं कहना नहीं माता जी निकलना है चार पांच गिलास जथा नाल सी ठंडे दे पानी लै कहती जरूर छको मैं गिलास फड़ लिया उनकी नफरत कहना नहीं यह ध्यान रखो ये नहीं कि फलाना मास्टर साहब जब फंसे हैं तुमने इतना नफरत वो तो बहुत दूर हो जाएगा ब्याह में कटो मैं गिलास फड़ लिया मैं कड़ा पेट पीता कि सब मां पुरुषा समझाया जिससे सबान ट्रेन में जहाज में लेना बैठी है वो पता नहीं कितने बड़े हैं खाना जब तुम अंदर बन के महापुरुषां बनाया भी कड़ा भेट कर लीजा ये भी शक्तर है साडा ये भेट कर लीजा ते नाल मूज मंगलाचरण सिंह साहब उन्होंने महापुरुषां ने समाधि मंगलाचरण की होंगे ये ओंकार सतगुर प्रसाद ये भी मंगलाचरण गुरप्रसाद तक पढ़ लो ये भी नानक होशी भी साहिब तक मैं नानक होशी भी साहिब तक दो बारी पढ़िया ਮੂਲ ਮੰਤਰ ਮੈਂ ਨਹੀਂ ਕਾੜਾ ਭੇਟ ਕਰਦਾ ਠੰਡੇ ਨੂੰ ਚਲੋ ਘਰ ਵਾਸੂ ਸ਼ਾਸਤਰਾਂ ਦਾ ਉਸ ਤਰ੍ਹਾਂ ਦਾ ਵੀ ਹੋਵੇ ਤੇ ਸ਼ਸਤਰ ਤੇ ਮੰਗਲਾ ਚਰਨ ਗੁਰਬਾਣੀ ਜਿੱਥੇ ਸ਼ੱਕ ਹੋਵੇ ਫਿਰ ਇਹ ਦੋਵੇਂ ਚੀਜ਼ਾਂ ਅਪਵਿੱਤਰ ਚੀਜ਼ ਨੂੰ ਵੀ ਪਵਿੱਤਰ ਕਰ ਦਿੰਦੀ ਲੈਣਾ ਪੈ ਜੀ ਇਹ ਤਾਂ ਗੱਲਾਂ ਆ ਜਾਂਦੀਆਂ ਤੁਹਾਡੇ ਕੰਮ ਆ ਸਕਦੀਆਂ ਜਿਹੜੀ ਸਾਡੀ ਰੂਟੀਨ ਹੈ ਦੁਪਹਿਰੀ ਪ੍ਰਸ਼ਾਦਾ ਵੀ ਆਵੇ ਸਵੇਰੇ ਆਵੇ ਰਾਤੀ ਆਵੇ ਅਸੀਂ ਖਾਲੀ ਕਿੰਨੀਆਂ ਚੀਜ਼ਾਂ ਹੋਣਾ ਤਿੰਨ ਚਾਰ ਪੰਜ ਸਲਾਦ ਨੂੰ ਵੀ ਕੜਾ ਭੇਟ ਕਰਦੇ ਹਾਂ ਪ੍ਰਸ਼ਾਦੇ ਨੂੰ ਵੀ ਸਬਜ਼ੀ ਨੂੰ ਵੀ ਹੋਰ ਕੋਈ ਦੂਜੀ ਸਬਜ਼ੀ ਨੂੰ ਵੀ ਜਲ ਨੂੰ ਵੀ ਫਿਰ
ਪੰਜ ਵਾਰੀ ਨਾਲ ਕੋਸ਼ਿਸ਼ ਵੀ ਸੱਚ ਕਰ ਪੜ੍ਹ ਕੇ ਛੋਟੀ ਅਰਦਾਸ ਕਰਕੇ ਕਾਮ ਕ੍ਰੋਧ ਲੋਭ ਮੋਹ ਬਿਨ ਜੈ ਹੈ ਮੇਰਾ ਨਾਨਕ ਬਖਸ਼ ਸਮਾਗਤੀ ਦਾ ਸਤਿ ਛੋਟੀ ਅਰਦਾਸ ਮਾਰੇ ਖਾਸ ਸਜੇ ਆਪਦੀ ਭੋਗ ਲਾਓ ਸ੍ਰੀ ਪ੍ਰਸ਼ਾਦ ਸੰਤਾਂ ਨੂੰ ਇਹ ਮੰਗਲਾਚਰਨ ਇਹਦੇ ਨਾਲ ਬਣਨ ਦੀ ਕਮੀ ਵੀ ਹੋਵੇ ਉਹ ਫਿਰ ਗੁਰਬਾਣੀ ਤੇ ਸ਼ਸਤਰ ਦੀ ਕਿਰਪਾ ਵਰਤਦੀ ਆਪੋ ਸਤਨਾ ਇਹਨਾਂ ਦੋਵਾਂ ਚੀਜ਼ਾਂ ਬਹੁਤ ਪਾਲਾ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੋਂ ਤੱਕ ਕਿਹਾ ਵੀ ਜੇ ਹਮਾਰੇ ਪੀਰ ਇਹ ਸਾਡੇ ਪੀਰ ਦੇ ਸ਼ਸਤਰ ਜਿਹੜੇ ਨੇ ਆਪੋ ਸਤਨਾ ਕਲਗੀ ਧਰ ਮਹਾਰਾਜ ਨੇ ਤੇ ਐਡੀ ਵਡਿਆਈ ਮੈਂ ਕੀ ਦੱਸਾਂ ਆਸਕਰ ਮਾਨ ਖੰਡੋ ਬੜਦ ਤੁਮ ਕਬਰ ਅਰ ਤੀਰ ਸਹਿ ਸੋਹੀ ਸਹਿ ਤੀ ਜੈ ਹਮਾਰੇ ਵੀਰ ਕੋਈ ਸ਼ਸਤਰਾਂ ਦਾ ਨਾਂ ਲੈ ਕੇ ਮਾਰੇ ਨੇ ਕਿ ਜੈ ਹਮਾਰੇ ਇਹ ਜਿਹੜੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਅਵਤਾਰ ਸਿੰਘ ਸੀਤਲ ਜੀ ਜਿਹਨਾਂ ਨੇ ਗੁਰਦਾਸ ਤੋਂ ਪਹਿਲੇ ਕਥਾ ਕੀਤੀ ਇਹ ਮੇਰਾ ਮਨ ਜਾਣਦਾ ਮੈਂ ਅੰਦਰੋਂ ਮੇਰੇ ਅੰਦਰ ਕਿੰਨਾ ਕੁ ਸਤਿਕਾਰ ਹੈ ਉਹਨਾਂ ਦਾ ਕਿੰਨੇ ਸਰਕਾਰ ਨਾਲ ਮੈਂ ਉਹਨਾਂ ਨੂੰ ਦੇਖ ਰਿਹਾ ਕਿਉਂ ਇਹ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਦੇ ਵੱਡੇ ਅਸਥਾਨ ਹਜੂਰ ਸਾਹਿਬ ਤੋਂ ਆਏ ਨੇ ਜਿੱਥੇ ਲੇਖ ਬਦਲਦੇ ਜਿੱਥੇ ਕਰਮ ਬਦਲਦੇ ਆ ਉਹ ਨਪੋਤਿਆਂ ਨੂੰ ਪੁੱਤਰ ਮਿਲਦੇ ਕਹਿ ਦਿਓ ਗੱਜ ਕੇ ਸਾਹਿਬ ਮੈਂ ਦੱਸ ਨਹੀਂ ਸਕਦਾ ਫਕਰ ਸ੍ਰੀ ਅਬਚਲ ਨਗਰ ਹਜੂਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਤੱਖ ਹਾਜ਼ਰ ਨਾਜ਼ਰ ਪਹਿਰਾ ਅੱਜ ਵੀ ਕਦੀ ਉੱਥੇ ਜਾਓ ਨੁਕਸਲ ਬਣਨਾ ਜਾਇਓ ਆਪੋ ਸਾਧਨਾ ਨਾ ਸ਼ਰਧਾ ਨਾਲ ਪੂਰੀ ਭਾਵਨਾ ਨਾਲ ਜਿਹੜੇ ਉੱਥੋਂ ਦੇ ਹੈੱਡ ਪੁਜਾਰੀ ਨੇ ਤੁਸੀਂ ਕੇਦਰ ਸਿੰਘ ਸਾਹਿਬ ਪੁਜਾਰੀ ਲਫ਼ਜ਼ ਵਰਤਦੇ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਦੀ ਘਾਲਣਾ ਪਤਾ ਵਿਆਹ ਨਹੀਂ ਕਰਾ ਸਕਦੇ ਜਤੀ ਸੁਣੀ ਪੈ ਮੇਰੇ ਖਿਆਲ 6-7 ਵਾਰੀ ਇਸ਼ਨਾਨੇ ਦਿਹਾੜੀ ਦਾ ਸ਼ੌਕ ਹੈ ਉੱਚੇ ਬਸਰ ਹਰ ਵੇਲੇ ਕਿਉਂਕਿ ਅੰਦਰ ਜਾਣਾ ਹੁੰਦਾ ਅੰਦਰ ਜਿੱਥੇ ਮਹਾਰਾਜ ਦੇ ਸਾਰੇ ਸ਼ੈਤਰਾਂ ਦੀ ਸੇਵਾ ਅੰਦਰ ਦੀ ਸਾਰੀ ਸੇਵਾ ਗੱਡੀਆਂ ਗੱਡੀਆਂ ਰੂਹਾਂ ਉੱਥੇ ਜਿਹਨਾਂ ਜ਼ਿੰਦਗੀ ਲੇਖੇ ਲਾਈ ਕਹਿ ਦਿਓ ਗੱਜ ਕੇ ਸਾਰ ਤੋ ਕਿੱਡਾ ਵੱਡਾ ਹਜ਼ੂਰ ਸਾਹਿਬ ਦੇ ਵੀ ਸ਼ਸਤਰਾਂ ਦਾ ਸਤਿਕਾਰ ਆਪੋ ਸਾਧਨਾ ਅਕਾਲ ਤਖਤ ਸਤਿਗੁਰਾਂ ਦੇ ਪ੍ਰਕਾਸ਼ ਵੀ ਔਰ ਸ਼ਸਤਰਾਂ ਦਾ ਆਸਣ ਵੀ ਸੋਨੇ ਦੀ ਭਾਲੀ ਆਪੋ ਸਾਧਨਾ ਐਡੀ ਵਡਿਆਈ ਜਦੋਂ ਮੈਂ ਗੱਲ ਛੋਟੀ ਕਰ ਸ਼ਸਤਰ ਵੀ ਬੜੀ ਵੱਡੀ ਤੇ ਨਾਲ ਗੁਰਬਾਣੀ ਮੰਗਲਾ ਚਰਨ ਇਹ ਅਪਵਿੱਤਰ ਚੀਜ਼ ਨੂੰ ਵੀ ਜੇ ਤਾਂ ਕੋਈ ਸ਼ੱਕ ਹੋਵੇ ਪਵਿੱਤਰਤਾ 'ਚ ਲੈ ਆਉਣਾ ਉਹ ਮਾਤਾ ਜੀ ਨੇ ਠੰਡਾ ਲੈ ਆਇਆ ਹੁਣੇ ਨਹੀਂ ਵੀ ਮੈਂ ਕੱਟੜ ਬਣ ਗਿਆ ਤੂੰ ਵਾਸਤੂ ਸ਼ਾਇਦ ਅਨੁਸਾਰ ਘਰ ਬਣਾਇਆ ਮੈਂ ਤੁਹਾਡੇ ਘਰ ਦੇ ਠੰਡੇ ਮੱਥ ਵੀ ਨਹੀਂ ਲਾਉਣਾ ਇੱਥੇ ਸਿੱਖੀ ਟੁੱਟ ਜਾਊ ਇੱਥੇ ਨਹੀਂ ਜੀਣਾ ਰਾਤ ਨੇ ਗਲਾਸ ਫੜਿਆ ਸਾਥੀਆਂ ਨੂੰ ਵੀ ਕਿਹਾ ਮੈਂ ਕਿਹਾ ਲੈ ਲਓ ਥੋੜ੍ਹਾ ਥੋੜ੍ਹਾ ਲਓ ਮੈਂ ਕੜਾ ਭੇਟ ਕੀਤਾ ਮੂੰਹ ਮੰਗਲਾ ਚਰਨ ਕੀਤਾ ਛੱਡਣ ਲੱਗ ਪਿਆ ਮੈਨੂੰ ਮਾਤਾ ਕਹਿੰਦੀ ਹੈ ਇਹ ਨਿਊ ਬੁੜਵਾ ਮੈਨੂੰ ਕਹਿੰਦੀ ਸਿਰਫ ਇੱਕ ਮਿੰਟ ਗੱਲ ਕਰਨੀ ਹੈ ਮੈਂ ਮਾਤਾ ਜੀ ਹੁਣ ਲੇਟ ਆ ਠੰਡਾ ਵੀ ਲੈ ਲਿਆ ਘਰ ਵੀ ਦੇਖ ਲਿਆ ਨਹੀਂ ਬਸ ਇੱਕ ਮਿੰਟ ਗੱਲ ਕਰਨੀ ਹੈ ਮੈਂ ਉਹ ਸਾਈਡ 'ਤੇ ਹੋ ਗਿਆ ਸਾਥੀ ਜਾਗ ਰਹੇ ਮੈਂ ਕਿਹਾ ਦੱਸੋ ਕਹਿੰਦੀ ਦੋ ਬੇਨਤੀਆਂ ਕਰਨੀਆਂ ਉਹ ਨੇਮ ਦੱਸੋ ਮੈਂ ਕਿਹਾ ਕੀ ਬੇਨਤੀਆਂ ਕਹਿੰਦੀ 25 ਲੱਖ ਦਾ ਨਾ ਕਰਜ਼ਾ ਸਾਡੇ 'ਤੇ ਇਹੋ ਜਿਹਾ ਸ਼ਬਦ ਦੱਸੋ ਵੀ ਕਰਜ਼ਾ ਲੱਥ ਜਾਏ ਮੇਰਾ ਹਾਸਾ ਨਿਕਲ ਜਾਏ ਮੈਨੂੰ ਕਹਿੰਦੀ ਹੱਸ ਪਏ ਮੇਰੇ ਚੱਲ ਕੋਈ ਨਹੀਂ ਤੁਸੀਂ ਦੂਜੀ ਗੱਲ ਦੱਸੋ ਪਹਿਲਾਂ ਤੁਹਾਡੀ ਸੁਣਨਾ ਮੈਨੂੰ ਕਹਿੰਦੀ ਦੂਜੀ ਬੇਨਤੀ ਹੈ ਕਹਿੰਦੀ 4 ਮਹੀਨੇ ਹੋ ਗਏ ਹੈ ਨੂੰਹ ਪੇਕੇ ਬੈਠੀ ਹੋਈ ਹੈ 4 ਮਹੀਨੇ ਹੋ ਗਏ ਨੂੰਹ ਪੇਕੇ ਬੈਠੀ ਹੈ ਅਤੇ ਇਹ ਦੋ ਚੀਜ਼ਾਂ ਘਰ 'ਚ ਨਾ ਬੜੇ ਪਰੇਸ਼ਾਨ ਆ ਸੰਗਤ ਜੀ ਮੇਰਾ ਹੋਰ ਹਾਸਾ ਨਿਕਲ ਗਿਆ ਮੈਨੂੰ ਕਹਿੰਦੀ ਹੱਸ ਪਏ ਮੈਂ ਕਿਹਾ ਮਾਤਾ ਜੀ ਮੈਂ ਤਾਂ ਹੱਸ ਪਿਆ ਉਹ ਜੈਂਕ ਮੈਡਮ ਨੇ ਕੁਝ ਨਹੀਂ ਕੀਤਾ ਦੇਖੋ ਹੁਣ ਗੱਲ ਇਹ ਸੱਚਾਈ ਜਿਹੜੀ ਤੁਹਾਡੇ ਨਾਲ ਮੈਂ ਕਰਨ ਲੱਗਾ ਅੱਜ ਇਹ ਦਸਤਾਵਾਂ ਬੰਨੀਆਂ ਤੇ ਇੱਥੇ ਆਓ ਗੁਰਪੈ ਅਰਦਾਸ ਦਾ ਇਹ ਦਿਨ ਨਰਾਦਰੀ ਵੀ ਨਾ ਕਰ ਝੋਲੀ ਅੱਡੜੀ ਹੈ ਬਾਜਾਂ ਲੱਗੇ ਤਾਂ ਗੁਰੂ ਗ੍ਰੰਥ ਸਾਹਿਬ ਗੁਰੂ ਬਿਨਾਂ ਮੈਂ
ਮੈਂ ਫਿਰ ਕਹਿਤਾ ਲਾਡ ਜੇਕਰ ਵੇਲੇ ਤੁਸੀਂ ਕਹਿੰਦੇ ਜਿਉਂ ਹਵਾ ਨਾਲ ਆਉਂਦੀ ਹਵਾ ਨਾਲ ਖੜਕਦੀ ਖੜਕ ਖੜਕ ਕੇ ਨੋਟ ਆ ਮੈਂ ਕਿਹਾ 25 ਲੱਖ ਦਾ ਕਰਜ਼ਾ ਤਾਂ ਵੀ ਆਖੋ ਸਤਿਨਾਮ ਤੁਸੀਂ ਕਹਿੰਦੇ ਨੂੰਹ ਪੁੱਤਰ ਦਾ ਕਮਰਾ ਵਾਸੂ ਸ਼ਾਸਤਰ ਸਾਹਿਬ ਬੈਡ ਰੱਖੇ ਆ ਵਾਸੂ ਸ਼ਾਸਤਰ ਬਾਰੀਆਂ ਰੱਖੀਆਂ ਬੂਹੇ ਰੱਖੇ ਆ ਤੇ ਇਹ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਕਹਿ ਰਿਹਾ ਜੇ ਅੰਮ੍ਰਿਤਸਰ ਵਿੱਚ ਕਈ ਵਾਸੂ ਸ਼ਾਸਤਰ ਆਉਂਦੇ ਆ ਘਰ ਕੋ ਕਲੇਸ਼ ਆਇਆ ਕਈ ਘਰ ਆਮ ਬਣੇ ਸੀ ਉਹਨਾਂ ਤੁੜਵਾ ਕੇ ਨਾ ਵਾਸੂ ਸ਼ਾਸਤਰ ਅਨੁਸਾਰ ਬਣਾਏ ਤੇ ਸਿੱਖ ਤੁੜਵਾਣ ਵਾਲੇ ਆਪੋ ਸਾਧੂ ਨਾਮ ਕਿਤਨੇ ਆਪਾਂ ਇਹ ਸੰਗਤ ਚ ਆ ਕੇ ਪੱਕੇ ਹੋਣਾ ਪੱਕੇ गरीबी जो गुरबाणी अनुसार नेम देना तो हूं मैं सोचा भी हूं गल टिकाने आ गई आपको साधन पहले तो बाजा का नजर नहीं आता जी हूं फिर उन्होंने दसिया भी माता जी कढ़ो पहले दिमाग चो सारा वास्तु चाहिए ये चीजा सब सिखा लई नहीं ने जिन्हें च होनगियां वो जानन अपने लई ने ते फिर जिन्हें भी मूल मंत्र का नेम कोई सुमनी साहब का मूह वास्ते इधर करजे मूल मंत्र की हाजरी लाओ हफ्ते बाद देख लो जो साड़ी मर्यादा भाई गुरु नित नाम जप जपो देख पे हवल की करिए हमारा तड़ा हर रया सुनाई गुरु बिना हर एक से नाल मैं दोस्ती हर एक से नाल मैं रंग हर एक को मेरा सजनो हर एक को मेरा सजनो हर एक से नाल मैं संग वाह
भगती का हिस्सा है। गुरु गुरु गुर कर मन मोर, गुरु बिना मैं तो। ये तुहाड़ी भगती का हिस्सा है। जी की बिरथा होए सो गुर पै अरदास कर। दास माड़े जे हिंट देन लगा, हिंट ही दिल ते करदा नरोल कीर्तन करी जाइए, प्रमाण गुर शब्द जाप होई जावे। ओदे नल समा सफल है। कोई विचार वज जे फिर जीवन सफल है। तुसी दिल्ली च रह रहे हो, तुहाडा मकान किराए ते है। वाहिगुरु ने कोई कृपा कीती, विध बनाई है। सोक गज जगह तुहानू बख्शी है। किनका किनका माया तुसी कट्ठी कीती, या सौ गज रह रहे हो। हुण वाहिगुरु ने कृपा कीती है, 200 गज जगह देती जिथे मकान बनाउणा। ये सारे चेक करो। जगह 50 गज मिल गई, या 100 मिल गई, या 150 मिल गई, या 200 गज मिल गई। हुण उहनू बनाउणा है। हुण उहदी उसारी करनी है। ते इस वेले जिन्ने बैठे हो बाहर जां अंदर, सारे चैक करो। वैसे ते किरपा है, पर चलो फतेह चैनल तो लाइव आ रहा प्रोग्राम, बाणी डॉट नैट तो भी लाइव आ रहा है। परमजीत सिंह जी अकाल उस्ताद वालियां उपराला कीता है, नाल दलजीत सिंह लाडी भाजी उन्हां दे सारियां बाहां। हरजस तो भी लाइव आ रहा है, शायद इस तो 20 गुणा घरां च वेख रहे होणगे। आखो सतनाम, वो भी चैक करो। वाहिगुरु ने 50 गज जगह दित्ती, कोई 100 देती, 200 देती, 150। हुण जगह तो बाद तुसीं उसारी आरंभ कराणी है। ਉਹ ਸਾਰੀ ਰੰਭ ਕਰਾਉਣ ਵੇਲੇ ਪਹਿਲਾ ਕੰਮ ਕੀ ਕਰਦੇ ਹੋ ਦੱਸੋ? ਪਹਿਲਾ ਕੰਮ ਹੁੰਦਾ ਹੈ ਨਕਸ਼ਾ ਬਣਾਓ। ਸਾਡਾ ਪਹਿਲਾ ਸਟੈਪ ਹੁੰਦਾ ਕੋਈ ਨਵੀਂ ਜਗ੍ਹਾ ਮੰਨ ਲਓ ਜੇ ਲਈ ਆਪਣੇ ਰਹਿਣ ਲਈ, ਪਹਿਲਾ ਸਟੈਪ ਹੁੰਦਾ ਉਹਦਾ ਨਕਸ਼ਾ। ਰਸੋਈ, ਡਰਾਇੰਗ ਰੂਮ, ਬੈੱਡਰੂਮ, ਹੁਣ ਸਾਰੇ ਝਾਤੀ ਪਾਓ। ਨਕਸ਼ਾ ਬਣਾਉਣ ਵੇਲੇ 1 रुपए चों 10 पैसे भी तुहाडा जे खाना बन गया कि इंजीनियर साहब वास्तु शास्त्र अनुसार नक्शा बनायो। आखो सतनाम, नोट करियो भी नक्शा इस तरह का बनाना भी
वास्तु शास्त्र अनुसार, वास्तु शास्त्र पता जे की है, दिशा वहम, दिशा दा वहम, बेडरूम दा बूआ इधर होवे, बारी इधर होवे, फिर कदी पति पत्नी की लड़ाई नहीं होती, ये दिशा वहम है। रसोई की शल्फ ऐस दिशा वल होवे, सिलंडर ऐस दिशा वल होवे, चुल्हा ऐ दिशा वल होवे, फिर रसोई च बरकत नहीं दी, ये दिशा वहम है वास्तु शास्त्र। अज जिन्हें बैठे हो ये सत्संग चो बैटरी चार्ज करके जानी, ਤੁਹਾਨੂੰ ਵਾਹਿਗੁਰੂ ਨੇ ਜਗ੍ਹਾ ਕਿਤੇ ਬਖਸ਼ੀ, ਜਿੰਨੀ ਪਹਿਲੇ ਵੱਧ ਬਖਸ਼ੀ, ਕਿਰਾਏ 'ਤੇ ਉਹ ਥੋੜ੍ਹੀ ਬਖਸ਼ੀ। ਹੁਣ ਸਭ ਤੋਂ ਪਹਿਲਾ ਸਟੈਪ ਹੈ ਨਕਸ਼ਾ, ਅਤੇ ਤੁਹਾਡੇ ਕਿਸੇ ਹਿਰਦੇ ਦੇ ਸੋਚ ਵਿੱਚ ਖਾਨਾ ਨਾ ਬਣੇ। ਇੰਜੀਨੀਅਰ ਜੀ, ਵਾਸਤੂ ਸ਼ਾਸਤਰ ਅਨੁਸਾਰ ਡਰਾਇੰਗ ਰੂਮ ਬਣਾਉਣਾ, ਵਾਸਤੂ ਸ਼ਾਸਤਰ ਅਨੁਸਾਰ ਜਨਰੇਟਰ ਦੀ ਜਗ੍ਹਾ ਦੇਣੀ, ਵਾਸਤੂ ਸ਼ਾਸਤਰ ਅਨੁਸਾਰ ਰਸੋਈ ਦੇਣੀ, ਵਾਸਤੂ ਸ਼ਾਸਤਰ ਅਨੁਸਾਰ ਬੈੱਡਰੂਮ ਦੇਣੇ। ਜੇ ਚਲੀ ਗਈ ਤਾਂ ਫਿਰ ਸਮਝ ਲੈਣਾ ਸਾਡੀ ਕਲਗੀਆਂ ਵਾਲੇ ਅੱਗੇ ਅਰਦਾਸ ਨਹੀਂ, ਫਿਰ ਵਾਸਤੂ ਸ਼ਾਸਤਰ ਨੂੰ ਕਲਗੀ ਵਾਲੇ ਤੋਂ ਵੱਡਾ ਗਿਣ ਲਿਆ। ਆਖੋ ਸਤਨਾਮ। ਔਰ ਇਹ ਚੀਜ਼ਾਂ ਪਰਸੈਂਟੇਜ 'ਤੇ ਬਾਬਾ ਜਾਣੇ, ਪਰ ਜਿਨ੍ਹਾਂ ਦੇ ਸਿਰ 'ਤੇ ਦਸਤਾਰ ਵੀ ਵੱਜੀ ਹੈ, ਮੇਰੇ ਖਿਆਲ 30-40% ਸਿੱਖਾਂ ਦੇ ਘਰ ਵਿੱਚ ਵੀ ਵਾਸਤੂ ਸ਼ਾਸਤਰ ਵੜਿਆ ਹੋਇਆ। ਆਖੋ ਸਾਧਨਾ। ਇਹ ਗੱਲਾਂ ਨਿੱਕੀਆਂ ਨਿੱਕੀਆਂ ਲੋੜ ਨੇ। ਮੈਂ ਵੀ ਨਹੀਂ ਕਹਿੰਦਾ ਵੀ ਤੁਸੀਂ ਉਹਦੀ ਨਿੰਦਿਆ ਕਰੋ, ਜਿਹੜੇ ਮੰਦਰ ਉਹ ਮੰਨਣ, ਪਰ ਸਾਡੇ ਗੁਰੂ ਨੇ ਤੇ ਤੁਹਾਨੂੰ ਉਹ ਸੜਕ ਦਿੱਤੀ ਹੈ, ਪਲਾਟ ਮਿਲਿਆ, ਜਗ੍ਹਾ ਮਿਲੀ, ਉਹਦਾ ਨਕਸ਼ਾ ਬਣਾਉਣਾ ਹੀ। ਸਾਡਾ ਗੁਰੂ ਤੇ ਕਹਿੰਦਾ ਜਿੰਨੀ ਕੁ ਤੇਰੇ ਪਰਿਵਾਰ ਦੀ ਹਿੰਮਤ ਹੈ, 51 ਜਪਜੀ ਸਾਹਿਬ ਹਾਜ਼ਰੀ ਲਾ, 101 ਜਪਜੀ ਸਾਹਿਬ ਹਾਜ਼ਰੀ ਲਾ, 250 ਜਪਜੀ ਸਾਹਿਬ ਹਾਜ਼ਰੀ ਲਾ, ਭਾਵੇਂ ਬੰਗਲਾ ਸਾਹਿਬ, ਭਾਵੇਂ ਸੀਸਗੰਜ, ਭਾਵੇਂ ਰਕਾਬਗੰਜ, ਦੇਗ ਦਾ ਪ੍ਰਸ਼ਾਦ ਲੈ ਕੇ ਅਰਦਾਸ ਕਰਕੇ ਸ਼ੁਰੂ ਕਰ ਦੇ। ਵਾਸਤੂ ਸ਼ਾਸਤਰ ਦੀ ਲੋੜ ਨਹੀਂ, ਕਲਗੀਆਂ ਵਾਲੇ ਦੇ ਸ਼ਹੀਦ ਸਿੰਘ ਪਹਿਰਾ ਦੇਣਗੇ, ਉੱਤੇ ਉਹ ਪਹਿਰਾ ਦੇਣਗੇ। ਨਿਹਾਲ, ਤੂੰ ਗੁਰੂ ਨੂੰ ਲਾਲ ਲੈ ਕੇ ਚੱਲੇ, ਸੁੱਕਾ ਵੀ ਨਾ ਚੱਲੇ ਹੋ। ਇਹ ਵੀ ਮੈਂ ਬੇਨਤੀ ਕਰਾਂ ਬਈ, ਅਸੀਂ ਵਾਸਤੂ ਸ਼ਾਸਤਰ ਸਾਹਿਬ ਨਕਸ਼ਾ ਨਹੀਂ ਬਣਾਉਂਦੇ, ਫਿਰ ਨਾਲ ਹੋਮੇ ਚੜ੍ਹ ਗਈ, ਅਸੀਂ ਬੜੇ ਗੁਰੂ ਦੇ ਪਾਠ ਪੂਠ ਕਰਨਾ ਹੀ ਨਹੀਂ। ਆਖੋ ਸਤਨਾਮ। ਕੋਈ ਗੁਰਬਾਣੀ ਦੇ ਪ੍ਰਵਾਹ ਚਲਾ ਕੇ ਉਹ ਸ਼ੁਰੂ ਕਰਨ ਤੋਂ ਪਹਿਲੇ ਅਰਦਾਸ ਹੀ ਨਹੀਂ, ਇਹ ਸੁੱਕਾ ਹੀ ਹੋ ਗਿਆ, ਫਿਰ ਸੁੱਕਾ ਪਿਆਰ ਐਵੇਂ ਹੀ ਨਕਲੀ। ਅਸਲੀ ਮੁਹੱਬਤ ਚ ਆਓ, ਅਸਲੀ ਮੁਹੱਬਤ, ਜਿਨ ਪ੍ਰੇਮ ਕੀ ਉਹ। ਪੂਰੀ ਗਿਣਤੀ ਕਲਗੀ ਵਾਲਾ ਜਾਣੇ, ਪਰ 30-40% ਦਸਤਾਰ ਬੰਨਣ ਵਾਲਿਆਂ ਦੇ ਘਰਾਂ ਵਿੱਚ ਵੀ ਵਾਸਤੂ ਸ਼ਾਸਤਰ ਵੜਿਆ ਪਿਆ। ਆਖੋ ਸਾਧਨਾ। ਹੁਣ ਮੇਰੇ ਨਾਲ ਤੇ ਤੁਹਾਡੇ ਦਿੱਲੀ ਦੇ ਕੋਲ ਗੁੜਗਾਓਂ ਹੈ, ਨਵਾਂ ਹੀ ਵਸਿਆ ਪਿੱਛੇ, ਇੱਕ ਓਲਡ ਗੁੜਗਾਓਂ ਹੈ, ਇੱਕ ਨਿਊ ਗੁੜਗਾਓਂ ਹੈ। ਪੜ੍ਹੇ ਲਿਖੇ ਲੋਕ, ਕਿਸੇ ਘਰ ਸਾਡਾ ਚਾਹ ਪਾਣੀ ਸੀ, ਸਾਹਮਣੇ 5-7 ਘਰ ਛੱਡ ਗਏ ਨੇ, ਕਿ ਮਾਤਾ ਜੀ ਆ ਗਏ, ਵੀਰ ਜੀ 2 ਮਿੰਟ ਹੋ ਜਾਓ, ਜਿਵੇਂ ਚਲੋ ਇਹ ਵਾਜੇ ਨੂੰ ਸਤਿਕਾਰ ਹੋ ਜਾ ਕੀਰਤਨ। ਮੈਂ ਕਿਹਾ ਮਾਤਾ ਜੀ ਟਾਈਮ ਟੇਬਲ ਬਣਿਆ ਹੁੰਦਾ ਵੀ ਇੰਝ ਵਿੱਚੋਂ ਨਹੀਂ ਆ ਸਕਦੇ, ਅਤੇ ਫਿਰ ਕਿਤੇ ਆਵਾਂਗੇ ਤੁਹਾਡੇ ਘਰ ਹੋ ਕੇ ਜਾਵਾਂਗੇ। ਉਹਨੇ ਦੂਜੀ ਵਾਰੀ ਕਿਹਾ ਨਹੀਂ 2 ਮਿੰਟ ਲੱਗਣੇ ਬਸ, ਇੰਝ ਵੜਿਓ ਅਤੇ ਨਿਕਲ ਆਇਓ, ਕੋਈ ਨਹੀਂ, ਉਹ ਸਾਹਮਣੇ ਘਰ ਹੈ ਮੇਰਾ 5 ਘਰ। ਮੈਂ ਕਿਹਾ ਜੀ ਉਹ ਟਾਈਮ ਟੇਬਲ ਬਣਿਆ ਹੁੰਦਾ, ਇਸ ਤਰ੍ਹਾਂ ਨਹੀਂ ਚੱਲ ਸਕਦੇ। ਉਹਨੇ ਫਿਰ ਤੀਜੀ ਵਾਰੀ ਕਿਹਾ, ਚੌਥੀ ਵਾਰੀ ਉਹ ਮਾਤਾ ਮੈਨੂੰ ਕਹਿੰਦੀ ਸਾਡੇ ਘਰ ਜ਼ਰੂਰ ਆਓ, ਸਾਡਾ ਸਾਰਾ ਘਰ ਵਾਸਤੂ ਸ਼ਾਸਤਰ ਅਨੁਸਾਰ ਬਣਿਆ। ਆਖੋ ਸਤਨਾਮ। ਔਰ ਸਿੱਖ ਫੈਮਿਲੀ, ਜਦੋਂ ਉਹਨੇ ਕਿਹਾ ਨਹੀਂ ਸਾਰਾ ਸਾਡਾ ਘਰ ਵਾਸਤੂ ਸ਼ਾਸਤਰ ਅਨੁਸਾਰ ਬਣਿਆ ਨਾ, ਮੈਂ ਇੱਕਦਮ ਅਚੰਭ ਜਿਹਾ ਗਿਆ। ਮੈਂ ਕਿਹਾ ਵੀ ਹੈ ਸਿੱਖ ਫੈਮਿਲੀ ਹੈ,
और मैं वासु शास्त्र नाल इंज दस रही है भी बड़ी वड्डी बात है भी मेरा घर वासु शास्त्र अनुसार। मैं भी फिर अगों कहा मैं क्या माता जी फिर तो मैं जरूर आवांगा आखो साथ मैं क्या फिर तो मैं जरूर आवांगा मैनू भी मटीरियल चाहिए होंगे। ये मैं बीती गल दस रहा गुड़गांव की संगत जी मैं क्या चलो जाने भाई थोड़ी बहुत किताबा मैं पढ़िया वासु शास्त्र दियाँ दिशा वहम है अमली तौर पर मैं क्या वेख ली है अज वो जो मैं थड़ा चढ़न ही लगा तो मैनू के वो जड़ा गेट है ना उत्थे जिंग बैल टंगी हुई भी हल्का जहा हवा भी आवे ना वो खड़कती है निकी निके पत्तिया दे जिंग बैल कहते मैं कहती वास्तु शास्त्र अनुसार ये टंगी है। मैं बड़ा हैरान हो गया मैं कहा जी ये फिर की मसल वास्तु शास्त्र लिखे कहती बेटा ये जिंग बैल वास्तु शास्त्र लिखे भी ये हल्का जहा हवा का बुला भी आवे ना वो हिलती है खड़कती है कहती वास्तु शास्त्र लिखे भी ये जरूर टंगो ज्यों ज्यों हवा नाल एक खड़कती है इस तरह ही खड़क खड़क के घर नोट आते तेरा भला हो जाए। मैं क्या माता ये तो बड़ा वधिया काम है चलो मैं हुण बोलिया ना पूरा वो मैं थड़ा अगे चढ़िया कहती ये मेरी नूह पुत्र का बैडरूम है सारा कमरा वास्तु शास्त्र अनुसार बनया बारियां वास्तु शास्त्र ना बैड वास्तु शास्त्र ने दसिया इस दिशा च लाओ बच्चे बच्ची का बैड जेड़ा है। मैं सुन ही गया मैं क्या माता जी ये ना की होंगे कहती बेटा लड़ाई नहीं होंगी आखो सतना दोवें जी सुखी बड़े रहते चलो अगे गए उन्होंने अपना कमरा अगे गए ड्राइंग रूम सारा अगे गए रसोई विखाई भाई वास्तु शास्त्र के अनुसार सिलेंडर रखे है वास्तु शास्त्र अनुसार चुल्हा उस दिशा वाल लाया वास्तु शास्त्र अनुसार असी सारी रसोई दे विच बर्तन वगैरह रखे इतों तक कि जिहड़ी कोठियां विच मगर जगह खाली होंदी ना दस बारह गज कुछ उत्तों चानने लई जां कपड़े धोण लई उत्थों तक मैनूं माता लै गई कहिंदी उह जनरेटर वेख्या जी उत्थे जनरेटर पिया सी पिछे बैक साइड मैं कहा जी देखिया कहिंदी काका इह वी वासु शास्त्र नूं पुछ के लाया इस दिशा वल जिधर उन्होंने कहा उधर मैं क्या माता जी इहदे नाल की हुंदा कहिंदी काका कदी खराब नहीं हुंदा वासु शास्त्र अनुसार लाओ कदी खराब नहीं। संगत जी यकीन जाण्यो मैं मन च पता की किया मैं क्या गुरगवास ने कहते अगे प्रोग्राम की जल्दी है तो एक माता जिस ढंग ना सुना रही है ना मैनू माता दे हिरदे ते किते भी कलगियां ले दे दर्शन नहीं हो रहे सारे हिरदे ते वास्तु शास्त्र ही बैठा है। मैं क्या गुरगवाल सिंह भी हुण तू निकल जाए इत्थों आखो साधना हाँ भी इत्थे तेरी चलनी नहीं भाई हुण काली भी है इहनू मैं की समझावांगा की कहांगा समझा जिन्ना कोई मर्जी लवे वह वरते तो बदलता बंदा अज दे सत्संग चों भी वह वरते तो बनती गल होका देना लई आप चलो मैं मन सोचा भी ये बहुत ज़्यादा बैठा वास्तु शास्त्र हिरदे ते तो कलगियां तो कहीं नज़र ही नहीं आ रहा गुरु गोबिंद सिंह महाराज गुरुपाल सिंह चली है असी जी निकलन लगे वो माता कहती नहीं कुछ रसना ला के जाओ मैं कहा नहीं माता जी हुण निकलना है चार पांच गिलास जथा नाल सी ठंडे दे थाली च लै कहती जरूर छको मैं गिलास फड़ लिया क्योंकि नफरत किसी ना नहीं यह ध्यान रखो ये नहीं कि फलाना वासु शास्त्र फसया तो हूँ ये नफरत वो होर दूर हो जाएगा उन्होंने प्यार ना कड़ो। मैं गिलास फड़ लिया मैं कड़ा भेट किया ये सानू महापुरशां समझाया तो सिंह साहबां ने कि ट्रेन में जहाज में लैना वैजी है और वो पता नहीं किवें बनया खाना जिथों आंदा बन के ते वो फिर सानू महापुरशां ने बनाया भी एक कड़ा भेट कर लईदा ये भी शस्त्र है साडा ये भेट कर लईदा ते नाल मूँह च मंगला चरण सिंह साहब उन्होंने तो महापुरशां ने यह समत दिती मंगला चरण की हुंदा एक ओंकार सतगुर प्रसाद ये भी मंगला चरण है गुरप्रसाद तक पढ़ लो ये भी नानक होशी भी साज तक ये भी मैं नानक होशी भी साज तक दो बारी पढ़िया मूल मंत्र इंज कड़ा भेट करता ठंडे नू भी चलो घर है वासु शास्त्र वाला कोई उतरां दा भी होवे ते शस्त्र ते मंगला चरण गुरबाणी
जिते शक हो फिर ये दोवें चीज़ा अपवित्र चीज़ में भी पवित्र कर देंदियां ने। लैणा वैजी है विचों गल्लां आ जांदियां तुहाडे काम आ सकदियां। जिहड़ी साडी रूटीन है दुपहरी प्रशादा भी आवे सवेरे आवे राती आवे असी थाली च जिन्नियां चीज़ा होना तीन चार पाँच सलाद नूं भी कड़ा भेट करदे आ प्रशादे नूं भी सब्जी नूं भी होर कोई दूजी सब्जी उहनूं भी जल नूं भी ते फिर पांच वारी नानक होशी भी सच तक पढ़ के छोटी अरदास करके काम करो उधर लोभ मोह बिन जाय है मेम नानक प्रभ शरणागति कर प्रसाद। छोटी अरदास महाराज थाल सजे आप जी भोग लाओ सीत प्रसाद संतां नूं। ये मंगलाचरण तो ये बनन च कमी भी हो फिर गुरबाणी तो शस्त्र की कृपा वरतदी आखो सतनाम। इन्हां दोवां चीज़ां च बहुत ताकत है। गुरु गोबिंद सिंह जी ने तो इतों तक कहा भी यह हमारे पीर ये साढ़े पीर ने शस्त्र जड़े ने आखो सतनाम। कलगीधर महाराज ने तो एड्डी वड्याई मैं की दसा। अस कृपान खंडो खड़ग तुबक तवर अर तीर सैब सरोही सहती यह हमारे पीर को शस्त्रां दा नां लैके महाराज ने कहा यह हमारे पीर। ऐ जिहड़े आप दर्शन कर रहे हैं मैं तुसीं भी अवतार सिंह सीतल जी जिन्होंने दास तो पहले कथा की ये मेरा मन जानता कि मैं अंदरों मेरे अंदर किन्ना कु सत्कार है उन्हां दा किन्ने सत्कार नाल मैं उन्होंने देख रहा। क्यों ये साडे पिता गुरु गोबिंद सिंह दे वड्डे अस्थान हजूर साहब तो आए ने जिथे लेख बदलते हैं जिथे कर्म बदलते हैं वह नपुत्यां नूं पुत्र मिलदे कह दिओ गज के साथ। मैं दस नहीं सकता तख्त श्री अबचल नगर हजूर साहब गुरु गोबिंद सिंह जी का प्रतख हाजर नाजर पहरा अज भी है। कदी उत्थे जाओ नुक्स लभण ना जायो आखो सतनाम। शरदा नाल पूरी भावना नाल जड़े उत्थों दे हैड पुजारी ने असी इधर सिंह साहब उधर पुजारी लफज वरतदे बाबा कुलवंत सिंह जी उन्हां दी घालणा पता विआह नहीं करा सकदा जती सती पैर है। तो मेरे ख्याल छे के सत वारी इशनान दिहाड़ी का सुख है सुचे वस्त्र हर वेले क्योंकि अंदर जाना होंदा अंदर जिथे महाराज के सारे शस्त्रां की सेवा अंदर की सारी सेवा किड्डिया किड्डिया रूहां उत्थे जिन्हां जिंदगी लेखे लाई कह दिओ गज के सतनाम वो बैठी है। तो किड्डा वड्डा हजूर साहब दे भी शस्त्रां दा सत्कार आखो सतनाम। अकाल तख्त सतगुरां दे प्रकाश भी नाल शस्त्रां दा आसन भी सोने की पालकी आखो सतनाम। किड्डी वड्याई चलो मैं गल छोटी कर शस्त्र भी बड़ी वड्डी ते नाल गुरबाणी मंगलाचरण ये फिर अपवित्र चीज़ नूं भी जे ते कोई शक होवे वो पवित्रता च लै आउंदी है। वो माता जी ने ठंडा लै आए हूँ ये नहीं भी मैं कट्टड़ बन गया भाई तू वास्तु शास्त्र अनुसार घर बनाया मैं तुहाडे घर दे ठंडे नूं हाथ भी नहीं लाना फिर तो सिक्खी टुट जाऊ इत्थे नहीं जीना। दास ने गिलास फड़िया साथियों नूं भी कहा मैं कहा लै लो थोड़ा थोड़ा लो मैं कड़ा भेट किया मूँह मंगलाचरण किया छकन लग पे तो मैनू माता कहती है ये न्यू गुड़गांव मैनू कहती सिर्फ एक मिनट गल करनी है। मैं माता जी हूँ लेट हाँ ठंडा भी लै लिया घर भी वेख लिया नहीं बस एक मिनट गल करनी है। मैं हूँ सैड पर हो गया साथी छक रहे मैं कहा दसो कहती दो बेनतियां करनी है कोई नेम दसो। मैं कहा जी की बेनती हैं कहती 25 लाख का ना करजा साडे ते एहो जिहा शब्द दसो भी करजा लथ जाए। मेरा हासा निकल गया मैनू कहती हस पे मैं कहा चल कोई नहीं तुसी दूजे गल दसो पहले तुहाडी सुन ला। मैनू कहती दूजी बेनती है कहती 4 महीने हो गए है नूह पेके बैठी हुई है 4 महीने हो गए नूह पेके बैठी है ते ए दो चीज़ा घर च ना बड़े परेशान आ संगत जी मेरा होर आसा निकल गया
ਮੈਨੂੰ ਕਹਿੰਦੀ ਹੱਸ ਪਏ ਹੋ, ਮੈਂ ਕਿਹਾ ਮਾਤਾ ਜੀ ਮੈਂ ਤਾਂ ਹੱਸ ਪਿਆ, ਉਹ ਜਿੰਗ ਬੈਲ ਨੇ ਕੁਝ ਨਹੀਂ ਕੀਤਾ। ਦੇਖੋ ਹੁਣ ਗੱਲ ਇਹ ਸੱਚਾਈ ਜਿਹੜੀ ਤੁਹਾਡੇ ਨਾਲ ਮੈਂ ਕਰਨ ਲੱਗਾ, ਬਸ ਅੱਜ ਦਸਤਾਰਾਂ ਬੰਨੀਆਂ ਤੇ ਇੱਥੇ ਆਓ ਗੁਰ ਪੈ ਅਰਦਾਸ ਕਰ, ਕਿਸੇ ਦੀ ਨਰਾਦਰੀ ਵੀ ਨਾ ਕਰ, ਝੋਲੀ ਅੱਡਣੀ ਹੈ ਤੇ ਬਾਜਾਂ ਲੈ ਅੱਗੇ ਧੰਨ ਗੁਰੂ ਗ੍ਰੰਥ ਸਾਹਿਬ ਅੱਗੇ, ਗੁਰੂ ਬਿਨਾਂ ਮੈਂ ਨਾ ਹੀ ਹੋਰ। ਹੁਣ ਕੀ ਹੈ, ਮੈਂ ਫਿਰ ਕਹਿਤਾ ਲਾਡ, ਮੈਂ ਕਿਹਾ ਜੋ ਜਿੰਗ ਬੈਲ ਨੇ ਕੁਝ ਨਹੀਂ ਕੀਤਾ, ਤੁਸੀਂ ਕਹਿੰਦੇ ਜਿਉਂ ਹਵਾ ਨਾ ਉਹਦੀ ਹਵਾ ਨਾ ਖੜਕਦੀ ਖੜਕ ਖੜਕ ਕੇ ਨੋਟ ਆ, ਤੇ ਮੈਂ ਕਿਹਾ 25 ਲੱਖ ਦਾ ਕਰਜ਼ਾ ਤਾਂ ਵੀ ਆਖੋ ਸਤਨਾਮ। ਤੁਸੀਂ ਕਹਿੰਦੇ ਹੋ ਨੂੰਹ ਪੁੱਤਰ ਦਾ ਕਮਰਾ, ਵਾਸਤੂ ਸ਼ਾਸਤਰ ਅਨੁਸਾਰ ਬੈੱਡ ਰੱਖੇ ਆ, ਵਾਸਤੂ ਸ਼ਾਸਤਰ ਬਾਰੀਆਂ ਰੱਖੇ ਆ, ਬੂਹੇ ਰੱਖੇ ਆ, ਅਤੇ ਇਹ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ ਜੇ ਅੰਮ੍ਰਿਤਸਰ ਵਿੱਚ ਕਈ ਵਾਸਤੂ ਸ਼ਾਸਤਰ ਵਾਲਿਆਂ ਘਰ 'ਚ ਕੋਈ ਕਲੇਸ਼ ਆਇਆ ਨਾ, ਅਤੇ ਕਈ ਘਰ ਆਮ ਬਣੇ ਸੀ ਅਤੇ ਉਹਨਾਂ ਤੁੜਵਾ ਕੇ ਨਾ ਵਾਸਤੂ ਸ਼ਾਸਤਰ ਅਨੁਸਾਰ ਬਣਾਏ, ਅਤੇ ਸਿੱਖ ਤੁੜਵਾਉਣ ਵਾਲੇ ਆਖੋ ਸਤਨਾਮ। ਇਤਨੇ ਆਪਾਂ ਇਹ ਸੰਗਤ 'ਚ ਆ ਕੇ ਪੱਕੇ ਹੋਣਾ, ਪੱਕੇ ਪੱਕੇ ਗੁਰ ਪੈ ਅਰਦਾਸ ਕਰ ਆਖੋ ਸਤਨਾਮ, ਗੁਰੂ ਬਿਨਾਂ ਮੈਂ। ਇਹ ਤਾਂ ਜ਼ਿਕਰ ਲੈ ਰਹੇ ਹਾਂ ਸੰਗਤ ਜੀ, ਮੈਂ ਕਿਹਾ ਵੀ ਤੁਸੀਂ ਕਹਿੰਦੇ ਹੋ ਵੀ ਪਤੀ ਪਤਨੀ ਦੀ ਲੜਾਈ ਨਹੀਂ ਹੁੰਦੀ, ਵਾਸਤੂ ਸ਼ਾਸਤਰ ਅਨੁਸਾਰ ਨੂੰਹ ਪੁੱਤਰ ਦਾ ਕਮਰਾ ਬਣਾਇਆ, ਬੈੱਡ ਲਾਏ, ਮੈਂ ਕਿਹਾ ਉਹ 4 ਮਹੀਨੇ ਹੋ ਗਏ ਪੇਕੇ ਬੈਠੀ, ਆਖੋ ਸਤਨਾਮ। ਦੁੱਖ ਤਾਂ ਵੀ ਉਤਰਾ ਹੀ ਹੈ, ਕੀ ਹੈ ਦੁੱਖ ਤਾਂ ਵੀ ਉਤਰਾਂ, ਗਰੀਬੀ ਤਾਂ ਵੀ ਉਤਰਾਂ, ਕਰਜ਼ਾ ਤਾਂ ਵੀ ਉਤਰਾਂ, ਘਰ ਦਾ ਕਲੇਸ਼ ਤਾਂ ਵੀ ਉਤਰਾਂ, ਅਤੇ ਫਿਰ ਸਾਡੇ ਤੋਂ ਵੱਡਾ ਮੂਰਖ ਕੌਣ ਹੋਏਗਾ ਕਿ ਦੁੱਖ ਵੀ ਸਹੇ ਅਤੇ ਗੁਰੂ ਵੀ ਛੱਡਤਾ, ਕਹਿ ਦਿਓ ਗੱਜ ਕੇ ਸਤਨਾਮ। ਚਲੋ ਹੁਣ ਮੈਂ ਅਗਲੀ ਗੱਲ ਨਹੀਂ ਕਰਨੀ, ਫਿਰ ਜੋ ਗੁਰਬਾਣੀ ਅਨੁਸਾਰ ਨੇਮ ਦੇਣਾ, ਕਿਉਂਕਿ ਹੁਣ ਮੈਂ ਸੋਚਿਆ ਵੀ ਹੁਣ ਗੱਲ ਟਿਕਾਣੇ ਆ ਗਈ, ਆਖੋ ਸਤਨਾਮ। ਪਹਿਲੇ ਤਾਂ ਬਾਜਾਂ ਵਾਲਾ ਨਜ਼ਰ ਨਹੀਂ ਆਉਂਦਾ ਸੀ, ਹੁਣ ਫਿਰ ਉਹਨੂੰ ਦੱਸਿਆ ਵੀ ਮਾਤਾ ਜੀ ਇਹਨੂੰ ਕੱਢੋ ਪਹਿਲੇ ਦਿਮਾਗ 'ਚੋਂ ਸਾਰਾ ਵਾਸਤੂ ਸ਼ਾਸਤਰ, ਇਹ ਚੀਜ਼ਾਂ ਸਭ ਸਿੱਖਾਂ ਲਈ ਨਹੀਂ ਨੇ, ਜਿਨ੍ਹਾਂ 'ਚ ਹੋਣਗੀਆਂ ਉਹ ਜਾਣਨ, ਆਪਣੇ ਲਈ ਨਹੀਂ ਨੇ। ਅਤੇ ਫਿਰ ਜਿਵੇਂ ਵੀ ਮੂਲ ਮੰਤਰ ਦਾ ਨੇਮ, ਕੁਝ ਸੁਮਨੀ ਸਾਹਿਬ ਦਾ ਨੂੰਹ ਵਾਸਤੇ ਇਹਦੇ ਕਰਜ਼ੇ ਲਈ ਮੂਲ ਮੰਤਰ ਵੀ ਹਾਜ਼ਰੀ ਲਾਓ, ਹਫ਼ਤੇ ਬਾਅਦ ਦੇਗ ਲਓ, ਜੋ ਸਾਡੀ ਮਰਿਆਦਾ, ਵਾਹਿਗੁਰੂ ਨਿੱਤ ਨਾਮ ਜਪੋ, ਦੇਗ 'ਤੇ ਹਾਵਲ ਕੀ ਕਰੀਏ, ਫਿਰ ਜਦੋਂ ਕਿਰਪਾਨ ਭੇਟ ਕਰਦੇ ਆ, ਜਿਹੜੀ ਹੱਥ 'ਚ ਅੱਧੀ ਵਾਪਸ ਦਿੰਦੇ, ਉਹ ਹੱਥ 'ਚ ਲੈ ਕੇ ਅਰਦਾਸ ਕਰਨੀ ਹੁੰਦੀ ਹੈ, ਖਾਲੀ ਹੱਥ ਅਰਦਾਸ ਨਹੀਂ ਸਿੱਖ ਨੇ ਕਰਨੀ, ਉਹ ਲੈ ਕੇ, ਅਤੇ ਜੇ ਕਿਸੇ ਗੁਰਦੁਆਰੇ ਨਹੀਂ ਦੇਗ ਮਿਲਦੀ, ਫਲਾਂ ਦਾ ਪ੍ਰਸ਼ਾਦ ਲੈ ਲਓ, ਪਰ ਖਾਲੀ ਹੱਥ ਨਹੀਂ। ਬਾਬਾ ਆਨੰਦ ਸਿੰਘ ਦੇ ਇੱਥੋਂ ਤੱਕ ਕਹਿੰਦੇ ਜੀ 2 ਦਾਤਰਣਾ ਹੀ ਲੈ ਲੈ, ਗੱਜ ਕੇ ਆਖੋ ਸਤਨਾਮ, ਖਾਲੀ ਹੱਥ ਅਰਦਾਸ ਨਹੀਂ। ਜਦੋਂ ਕੋਈ ਵਿਸ਼ੇਸ਼ ਅਰਦਾਸ ਕਰ ਰਹੇ ਹੋਵੋ ਆਪਣੀ, ਤੁਸੀਂ ਇਸ ਤਰ੍ਹਾਂ ਕੁਝ ਹਫ਼ਤੇ ਨੇਮ, ਉਹ ਮੈਂ ਚਲੋ ਤੁਹਾਡੇ ਨਾਲ ਡਿਟੇਲ ਨਹੀਂ ਕਰ ਸਕਦਾ, ਮਤਲਬ ਜਿੰਨੀਆਂ ਸੰਗਤਾਂ ਬੈਠੀਆਂ ਜੇ ਇਹ ਨਿਕਾ ਜਾਂ ਉਹ ਮਾਤਾ ਦਾ ਜ਼ਿਕਰ ਸੁਣਾਉਣ ਦਾ ਕੀ ਭਾਵ ਹੈ ਕਿ ਜਿਤਨੇ ਮਾਈ ਭਾਈ ਬੈਠੇ ਹੋ, ਅੱਜ ਤੋਂ ਬਾਅਦ ਵਾਹਿਗੁਰੂ ਨੇ ਕੋਈ ਕਿਰਾਏ 'ਤੇ ਰਹਿੰਦੇ ਹੋ ਮਕਾਨ ਬਖਸ਼ਿਆ 50 ਦਾ 100 ਗਜ ਦਾ, ਜੇ 50 'ਚੋਂ ਅਗਲਾ ਬਖਸ਼ਿਆ ਵੱਡਾ, ਕੋਈ ਕਿਤੇ ਉਸਾਰੀ ਕਰਨ ਦਾ ਸਮਾਂ ਆਇਆ, ਅਤੇ ਸਾਨੂੰ ਕੋਈ ਵਾਸਤੂ ਸ਼ਾਸਤਰ ਵਾਲੇ ਪਾਸੇ ਜਾਣ ਦੀ ਲੋੜ ਨਹੀਂ, ਅਤੇ ਜੇ ਤੁਹਾਡਾ ਦਿਲ ਕਰੇ ਅਤੇ ਕੋਈ ਸੱਜਣ ਜਕਾਰਾ ਬੁਲਾਵੇ ਅਤੇ ਸਤਿ ਸ਼੍ਰੀ ਅਕਾਲ ਉਹ ਬੁਲਾਵੇ, ਕਿ ਜਿਹਨੇ ਸਮਝੋ ਅੱਜ ਮਨ 'ਚ ਪ੍ਰਣ ਕਰ ਲਿਆ ਕਿ ਅੱਜ ਤੋਂ ਬਾਅਦ ਕਿਤੇ ਵੀ ਇਹੋ ਜਿਹੀਆਂ ਵਾਸਤੂ ਸ਼ਾਸਤਰ ਵਾਲੀਆਂ ਜਗ੍ਹਾ 'ਤੇ ਸਾਡੇ ਕਦਮ ਸਾਡੀ ਸੋਚ ਨਹੀਂ ਜਾਏਗੀ, ਤਾਂ ਕਿ ਤੁਹਾਡੀ ਸਤਿ ਸ਼੍ਰੀ ਅਕਾਲ ਤੋਂ ਪਤਾ ਲੱਗਣਾ ਕਿ ਸੌਦਾ ਵਿਗਿਆ ਕਿ ਨਹੀਂ, ਆਖੋ ਸਾਧਨਾ। ਵਾਹ ਵਾਹ, ਤੁਹਾਡੀ ਸਤਿ ਸ਼੍ਰੀ ਅਕਾਲ ਤੋਂ ਐਂ ਲੱਗਦਾ 101% ਵਿਕ ਗਏ। ਇਹ ਐਡੇ ਐਡੇ ਖਰਚੇ, ਐਡੇ ਐਡੇ ਕੀਰਤਨ ਦਰਬਾਰ ਦੇ, ਦੇਖੋ ਕਿੰਨੇ ਦਿਨ ਦੇ ਪ੍ਰੋਮੋ ਬਣਾ, ਐਡ ਕਰ, ਬੋਰਡ ਲਾ, ਅਤੇ ਇਹ ਪਰਮਜੀਤ ਸਿੰਘ, ਦਲਜੀਤ ਸਿੰਘ ਲਾਡੀ, ਇਹਨਾਂ ਦੀ ਸਾਰੀ ਟੀਮ ਟੋਟਲ, ਇਹ ਉਪਰਾਲਾ ਸਫਲ ਹੋ ਜਾਂਦਾ ਜਦੋਂ ਅਸੀਂ ਇੱਥੇ ਆ ਕੇ ਮਨ ਵਿੱਚ ਇੱਕ ਪਿਆਰ ਭਰਿਆ ਪ੍ਰਣ ਕਰਦੇ ਹਾਂ, ਅੱਜ ਤੋਂ ਬਾਅਦ ਜੋ ਵੀ ਜੋਦੜੀ ਹੋਏਗੀ ਗੁਰੂ ਗੋਬਿੰਦ ਸਿੰਘ ਤੇਰੇ ਚਰਨਾਂ 'ਚ ਹੀ ਹੋਏਗੀ, ਗੁਰੂ ਬਿਨਾਂ ਮੈਂ। ਆਓ ਜੀ ਥੋੜ੍ਹਾ ਜਿਹਾ ਸਮਾਂ ਹੋਰ ਸੇਵਾ ਲੈਣੀ, ਕਿਰਪਾ ਕਰਿਓ ਜੀ, ਸਾਰੇ ਕਿਰਪਾ ਕਰਿਓ। ਗੁਰੂ ਬਿਨਾਂ ਨਾਈ ਹੋਰ, ਗੁਰੂ ਬਿਨਾਂ
सुर वधाण लगे हाँ ऐ गूंजा पावे यही सचखंड यही सब तो वड्डी दात है। वो पढ़ते हो ना तुम जिमें सगल किरिया में बोलो सगल किरिया में साध संग दुरमत सब तो वड्डी किरिया संगत जाके असी अगली पौड़ी चढ़ जाइए साड़ी माड़ी मत वाली पौड़ी खत्म हो जाए आखो सतनाम वड्डी जगह पर बैठे हो जुगो जुगो टल गुरु ग्रंथ साहब के चरणा च एक सुर वधाण लगे जी गुरु बिना बाजा वालिया तू मेरी पत तू है मेरा गहना कुछ मेरा निमुख ना जाई रहना तू मेरी शोभा तुम संग रचिया तू मेरी ओट तू है मेरा तकिया ਤੁਹਾਡੀ ਬੱਚੀ 21 ਸਾਲ ਦੀ ਹੋ ਗਈ ਜਾਂ ਤੁਹਾਡਾ ਲੜਕਾ 21 ਸਾਲ ਦਾ ਹੋ ਗਿਆ ਜਾਂ 20 ਦਾ ਜਾਂ 22 ਦਾ 23 ਦਾ ਹੁਣ ਦੱਸੋ ਸੋਚ ਜਾਂਦੀ ਹੈ ਨਾ ਰਿਸ਼ਤਾ ਲੱਭਣਾ ਆਖੋ ਸਤਨਾਮ ਬੱਚੀ ਵੱਡੀ ਹੋ ਗਈ ਹੈ ਰਿਸ਼ਤਾ ਲੱਭਣਾ 21 ਦੀ ਹੋ ਗਈ 22 ਦੀ 23 ਦੀ ਜਾਂ ਲੜਕਾ ਵੱਡਾ ਹੋ ਗਿਆ ਰਿਸ਼ਤਾ ਲੱਭਣਾ ਜਦੋਂ ਤੁਹਾਡੀ ਕਿਸੇ ਪਰਿਵਾਰ ਨਾਲ ਰਿਸ਼ਤੇ ਦੀ ਗੱਲ ਹੁੰਦੀ ਹੈ ਤੇ ਤੁਸੀਂ ਸਾਰੇ ਦੱਸੋ ਇਹ ਚੀਜ਼ਾਂ ਮਿਲਦੇ ਹੋ ਨਾ ਕੁੜੀ ਕਿੰਨੀ ਕੁ ਪੜ੍ਹੀ ਹੈ ਕੁੜੀ ਵਾਲੇ ਹੋਣਗੇ ਮੁੰਡਾ ਕਿੰਨਾ ਕੁ ਪੜ੍ਹਿਆ ਫਿਰ ਆਪਣੇ ਬੱਚੇ ਦੀ ਪੜ੍ਹਾਈ ਮਿਲਣਗੇ ਕੱਦ ਕਿੰਨਾ ਕੁ ਕਹਿਣਗੇ ਜੀ 6.5 ਹੈ ਹੁਣ ਫਿਰ ਆ ਕੱਦ ਮਿਲਾਂਗੇ ਆਪਣੇ ਬੱਚੇ ਦਾ ਉੱਧਰ ਵੀ ਠੀਕ ਹੈ आप जी केड़े इलाके च रहिंदे हो गुस्सा ना करो फिर आम बंदा मकान मिलदा साढ़े बराबर दे है कि थोड़े उच्चे है कि थले है फिर कारोबार की करदे हो या कारोबार है उन्हों भी मिलदे हैं इन्हों फील ना करो परसनैलिटी भी मिलदे हैं आखो सतनाम कि लड़के की परसनैलिटी हैगी लड़की की हैगी हुण सुनियो गल मैं जल्दी करा ਦਿੱਲੀ ਵਾਲਿਓ ਜਾਂ ਘਰਾਂ 'ਚ ਬਹਿ ਕੇ ਵੇਖਣ ਵਾਲਿਓ
ਤੁਹਾਡੀ ਬੱਚੀ ਵੱਡੀ ਹੋ ਗਈ ਜਾਂ ਲੜਕਾ, ਹੁਣ ਰਿਸ਼ਤੇ ਦਾ ਸਮਾਂ, ਗੱਲ ਚੱਲੀ ਹੈ, ਕੱਦ ਮੇਲ ਲਓ, ਪਰਸਨੈਲਿਟੀ ਮੇਲਣੀ ਮੇਲ ਲਓ, ਤੁਸੀਂ ਜਾਣੋ, ਪੜ੍ਹਾਈ ਮੇਲਣੀ ਮੇਲ ਲਓ, ਕੋਈ ਕਾਰੋਬਾਰ ਦਾ ਮੇਲਣਾ ਮੇਲ ਲਓ, ਪਰ ਸਾਰਾ ਕੁਝ ਮੇਲਣ ਤੋਂ ਬਾਅਦ ਤੁਸੀਂ ਫੀਲ ਨਾ ਕਰਿਓ। ਕੁਝ ਇਹੋ ਜਿਹੇ ਪਰਿਵਾਰ ਜਿਨ੍ਹਾਂ ਨੇ ਦਸਤਾਰ ਸਜਾਈ ਹੁੰਦੀ, ਸਿੱਖ ਦਸਤਾਰ ਬੰਨੀ ਹੈ, ਪੱਗ ਬੰਨੀ ਹੈ, ਤੇ ਸਾਰਾ ਕੁਝ ਮੇਲਣ ਤੋਂ ਬਾਅਦ ਨਾ ਪੋਲਾਂ ਜਾਂ ਕਹਿਣਗੇ, ਟੇਵਾ ਬਣਾਇਆ ਹੋਇਆ ਕੁੜੀ ਦਾ ਹੱਕ ਸਾਧਨ, ਟੇਵਾ ਬਣਾਇਆ ਤੁਸੀਂ, ਦੇ ਦੋਗੇ ਦੋ ਦਿਨ ਲਈ, ਟੇਵਾ ਮਿਲ ਲਈ ਹੈ ਮੁੰਡੇ ਨਾਲ ਜਾਂ ਮੁੰਡਾ, ਟੇਵਾ ਮਿਲ ਲਈ ਹੈ। ਅੱਜ ਆਹ ਪ੍ਰਣ ਕਰਨਾ, ਆਹ ਠੀਕ ਹੈ, ਦੁਨਿਆਵੀ ਜੀਵ ਆ, ਸਾਡਾ ਗੁਰੂ ਤੇ ਰਿਸ਼ਤੇ ਸੰਗਤ ਚੋਂ ਲੱਭਦਾ ਰਿਹਾ, ਕਹਿ ਦਿਓ ਗੱਜ ਕੇ ਸਾਧਨਾ, ਸਾਡਾ ਗੁਰੂ ਤੇ ਸੰਗਤ ਚੋਂ ਰਿਸ਼ਤੇ ਲੱਭੇ, ਭੋਲੇ ਪਾ, ਗੁਰੂ ਨੇ ਸਿਆਣਪਾਂ ਨਹੀਂ ਵਿਖਾਈਆਂ। ਮੈਂ ਮਾੜਾ ਜਿਹਾ ਹਿੰਟ ਦੇ ਦਾਂ, ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਦਾ ਰਿਸ਼ਤਾ ਦੱਸੋ ਕਿੱਥੋਂ ਲੱਭਿਆ, ਗੱਜ ਕੇ ਆਖੋ ਸਾਥ ਨੂੰ, ਕਿਹੋ ਜਿਹਾ ਮੁੰਡਾ ਚਾਹੀਦਾ, ਕਹਿੰਦੀ ਇਸ ਤਰ੍ਹਾਂ ਦਾ ਹੋਵੇ। ਮਹਾਰਾਜ ਗੁਰੂ ਅਮਰਦਾਸ ਦੇ ਘਰੋਂ ਕਹਿੰਦੇ ਦੱਸੋ ਰਿਸ਼ਤਾ ਕਿੱਥੋਂ ਲੱਭਿਆ, ਗੁਰੂ ਅਮਰਦਾਸ ਕਹਿੰਦੇ ਇਹੋ ਜਿਹਾ ਇਹੋ ਹੀ ਹੈ, ਆਖੋ ਸਾਥ ਨਾ। ਬਾਟਾ ਸਿਰ 'ਤੇ ਚੁੱਕਿਆ, ਉਹ ਵਗਦਾ ਪਿਆ, ਕੱਪੜੇ ਲਿਬੜੇ ਪਏ ਨੇ ਸੇਵਾ ਨਾਲ, ਭਾਈ ਜੇਠਾ ਜੀ ਸੰਗਤ 'ਚੋਂ ਰਿਸ਼ਤਾ ਲੱਭਿਆ। ਗੁਰੂ ਹਰਗੋਬਿੰਦ ਸਾਹਿਬ ਨੇ ਬੱਚੀ ਵੀਰੋ ਦਾ ਰਿਸ਼ਤਾ ਇਤਨਾ ਲੱਭਿਆ ਜੇ ਦੀਵਾਨ ਵਿੱਚੋਂ, ਅਕਾਲ ਤਖ਼ਤ ਸਾਹਿਬ ਅੱਗੇ ਦੀਵਾਨ ਸੱਜੇ, ਅਤੇ ਮਹਾਰਾਜ ਨੇ ਇੱਕ ਮੁੰਡੇ ਨੂੰ ਕਿਹਾ ਕੱਕਾ ਖੜਾ ਹੋ ਜਾ, ਆਖੋ ਸਾਧਨਾ, ਤੈਨੂੰ ਅਸੀਂ ਚੋਣ ਲਿਆ। ਉਹਦਾ ਪਿਓ ਰੋ ਪਿਆ, ਮਹਾਰਾਜ ਅਸੀਂ ਬਰਾਬਰ ਦੇ ਨਹੀਂ, ਅਸੀਂ ਤੁਹਾਡੇ ਬਰਾਬਰ ਦੇ ਨਹੀਂ। ਉਹ ਲੜਕੇ ਦਾ ਪਿਓ ਰੋ ਪਿਆ, ਅਤੇ ਗੁਰੂ ਹਰਗੋਬਿੰਦ ਸਾਹਿਬ ਨੇ ਪਤਾ ਕੀ ਕਿਹਾ ਉਸਦੇ ਪਿਤਾ ਨੂੰ, ਸਾਨੂੰ ਤੇਰੇ ਬੱਚੇ ਦੇ ਚਿਹਰੇ 'ਤੇ ਨਾਮ ਦੀ ਲਾਲੀ ਨਜ਼ਰ ਆ ਰਹੀ ਹੈ, ਉਹ ਜਿੱਥੇ ਨਾਮ ਹੈ ਉੱਥੇ ਸਭ ਕੁਝ ਆ ਜਾਂਦਾ, ਜਕਾਰਾ ਦਿਓ ਪਿਆਰ ਦੇ ਨਾਲ। ਚਲੋ, ਮਤਲਬ ਗੁਰੂ ਨੇ ਤਾਂ ਸੰਗਤ 'ਚੋਂ, ਅਸੀਂ ਚਲੋ ਇਹ ਨਹੀਂ ਵੀ ਕਰ ਸਕਦੇ, ਕੱਦ ਵੇਖ ਲਓ, ਪੜ੍ਹਾਈ ਵੇਖ ਲਓ, ਮਾੜਾ ਮੋਟਾ ਜੋ ਵੇਖਣਾ ਪਰਸਨੈਲਿਟੀ ਵੇਖ ਲਓ, ਕੁਝ ਹੋਰ ਬਕਾਨ ਕੋਈ ਚੀਜ਼ ਵੇਖਣੀ, ਦੁਨਿਆਵੀ ਜੀਵ ਨਹੀਂ ਮਨ ਖਲਾਉਂਦਾ ਵੇਖ ਲਓ, ਪਰ ਆਹ ਕਦੀ ਨਾ ਤੁਹਾਡੇ ਮੂੰਹ 'ਤੇ ਆਵੇ ਟੇਵਾ ਬਣਿਆ। ਇਹ ਮੈਂ ਪਿਓ ਦੇ ਚਰਨਾਂ 'ਚ ਬਹਿ ਕੇ ਕਹਿ ਰਿਹਾ ਜੇ, ਵਾਹਿਗੁਰੂ ਜਾਣੇ, ਪਰ ਮੇਰੇ ਨਾਲ ਜਿਹੜੀਆਂ ਦੋ ਚਾਰ ਬੀਤੀਆਂ, ਇੱਕ ਜਗ੍ਹਾ 'ਤੇ ਨਾ ਟੇਵਾ ਮਿਲਦਾ ਨਹੀਂ ਸੀ, ਪਰਿਵਾਰ ਦੋਵੇਂ ਬੜੇ ਵਧੀਆ ਹੈ ਵੀ ਸਿੱਖਾਂ ਦੇ, ਮੈਨੂੰ ਕਹਿਣ ਲੱਗੇ ਜੀ ਸਾਰਾ ਕੁਝ ਹੋ ਗਿਆ, ਹੁਣ ਮੈਂ ਨਾਂ ਨਹੀਂ ਲੈਣਾ, ਨਾਂ ਲਵਾਂ ਜਿਹੜੇ ਟੇਵਾ ਵੇਖਦੇ ਆ ਵੀ ਆਪਣਾ ਉਹ ਮਾਰਗ ਨਹੀਂ ਕਿਸੇ ਨੂੰ ਕੁਝ ਕਹਿਣਾ। ਕਹਿੰਦੇ ਜੀ ਉਹਨੇ ਨਾਂ ਕਰਤੀ ਉਹ ਟੇਵਾ ਵੇਖਣ ਵਾਲੇ। ਮੈਂ ਕਿਹਾ ਵੀ ਸਾਡੇ ਪਿਤਾ ਨੇ ਗੁਰਬਾਣੀ 'ਤੇ ਕਿਤੇ ਨਹੀਂ ਲਿਖਿਆ, ਉਹ ਤਾਂ ਕਹਿੰਦੇ ਸੋ ਪੰਡਿਤ ਜੋ ਮਨ ਪ੍ਰਬੋਧੇ, ਆਖੋ ਸਾਧਨਾ, ਪੰਡਿਤ ਦੀ ਅਸਲੀ ਡਿਊਟੀ ਇਹ ਹੁੰਦੀ ਹੈ ਆਪਣਾ ਮਨ ਪ੍ਰਬੋਧੇ, ਰਾਮ ਨਾਮ ਆਤਮ ਮੈਂ ਸੋਧੇ, ਰਾਮ ਨਾਮ ਸਾਰਸ ਪੀਵੇ, ਉਸ ਪੰਡਿਤ ਕੇ ਉਪਦੇਸ਼ ਜਗ ਜੀਵੇ, ਹਰ ਕੀ ਕਥਾ ਹਿਰਦੇ ਵਸਾਵੇ, ਸੋ ਪੰਡਿਤ ਫਿਰ ਜਿਉਂ ਨਾ ਆਵੇ। ਪੰਡਿਤ ਦੀ ਇਹ ਵੀ ਵੇਖੋ ਦੱਸਿਆ, ਕਿਤੇ ਲਿਖਿਆ ਗੁਰੂਆਂ ਦਾ ਪੰਡਿਤ ਵੀ ਤੈਨੂੰ ਟੇਵਿਆਂ ਲਈ ਬਿਜ਼ਨਸ ਹੈ, ਇਹਨੂੰ ਫੀਲ ਨਾ ਕਰਿਓ। ਪਰ ਉਹ ਜਦੋਂ ਇੰਜ ਹੋਇਆ ਨਾ, ਤਾਂ ਮੈਂ ਭੋਲੇ ਪਾ ਕਹਿਤਾ, ਮੈਂ ਕਿਹਾ ਚੱਲ ਇੱਕ ਕੰਮ ਕਰਕੇ ਵੇਖ ਲਿਓ, ਜਿਹੜਾ ਪਰਿਵਾਰ ਚਾਹੁੰਦਾ ਸੀ ਹੋ ਜੇ। ਮੈਂ ਕਿਹਾ ਥੋੜ੍ਹੀ ਜਿਹੀ ਸੌ ਸੌ ਵਾਲੇ ਪਾਇਓ, ਹੁਣ ਮੈਂ ਤੁਹਾਨੂੰ ਗੋਲ ਜਿਹਾ ਹੀ ਕਹਿਣਾ, ਕਿਉਂ ਮੇਰਾ ਆਪਣਾ ਮਾਰਗ ਨਹੀਂ ਹੁੰਦਾ ਕਿਸੇ ਨੂੰ ਨੀਵਾਂ। ਮੈਂ ਕਿਹਾ ਸੌ ਸੌ ਵਾਲੇ ਪਾਇਓ, 50 ਕੁ ਨੋਟ ਲਿਫਾਫੇ 'ਚ ਹੀ ਰੱਖਿਓ, ਮਾੜਾ ਜਿਹਾ ਥੱਲੇ ਗੋਡੇ ਥੱਲੇ ਦੇ ਦੇਣਾ, ਅਤੇ ਗੋਡੇ ਨੂੰ ਹੱਥ ਲਾ ਦੇਣਾ, ਮਹਾਰਾਜ ਮੇਲ ਦਿਓ, ਆਖੋ ਸਾਧਨਾ ਵੀ ਮੇਲ ਦਿਓ। ਇਹ ਬੀਤੀ ਹੈ, ਰੱਬ ਜਾਣੇ ਉਹ ਉਹੋ ਜਿਹਾ ਸੀ ਕੀ ਚੱਕਰ। ਉਹ ਜਦੋਂ ਇੰਜ ਕੀਤਾ, ਅੱਛਾ ਚਲੋ ਇਹਦੇ 'ਚੋਂ ਅੱਧੀ ਮਾਇਆ ਦੀ ਮੈਂ ਕੁਝ ਫਲਾਣਾ ਫਲਾਣਾ ਸਮਾਨ ਲਿਆ ਕੇ ਕਿਤੇ ਕਿਤੇ ਚੜਾਵਾਂਗਾ, ਅਤੇ ਤੁਹਾਡੀਆਂ ਦਿਸ਼ਾ ਠੀਕ ਕਰ ਦਿਆਂਗਾ, ਆਖੋ ਸਾਧਨਾ। ਉਹੀ ਚੜ ਗਏ ਅਤੇ ਉਹੀ ਮਿਲ ਗਿਆ।
ਇਹ ਜਿਤਨੇ ਮਾਈ ਭਾਈ ਬੈਠੇ ਹੋ ਗੁਰ ਪੈ ਅਰਦਾਸ ਕਰ ਗੁਰੂ ਬਿਨਾਂ ਮੈਂ ਇਹਨੂੰ ਗੱਲਾਂ 'ਚ ਨਹੀਂ ਲਿਆਉਣਾ। ਤੁਹਾਡੇ ਬੱਚੀ ਬੱਚਾ ਵੱਡੇ ਹੋਏ ਨੇ, ਸਮਾਂ ਆ ਗਿਆ ਰਿਸ਼ਤਾ ਲੱਭਣ ਦਾ, ਕੱਦ ਵੇਖ ਲਓ, ਪੜ੍ਹਾਈ ਵੇਖ ਲਓ, ਪਰਸਨੈਲਿਟੀ ਵੇਖ ਲਓ, ਥੋੜ੍ਹਾ ਬਹੁਤਾ ਕਾਰੋਬਾਰ ਮਕਾਨ ਦੇਖਣਾ ਦੇਖ ਲਓ, ਪਰ ਆਹ ਤੁਹਾਡੇ ਮੂੰਹ 'ਚੋਂ ਕਦੀ ਨਾ ਨਿਕਲੇ। ਸਾਰਾ ਕੁਝ ਵੇਖਣ ਤੋਂ ਬਾਅਦ ਜੀ ਟੇਵਾ ਮੇਲ ਲਈਏ, ਆਖੋ ਸਤਨਾਮ। ਹੁਣ ਇਹ ਵੀ ਪ੍ਰਵਾਨਗੀ ਲੈਣੀ ਹੈ ਅਤੇ ਕੋਈ ਸੱਜਣ ਜਕਾਰਾ ਬੁਲਾਵੇ ਵੀ ਆਪਾਂ ਹੁਣ ਵੇਖਾਂਗੇ, ਅੱਜ 200 ਦੇ ਵਿਕ ਗਏ ਸਾਡੇ, ਅਤੇ ਸਤਿ ਸ਼੍ਰੀ ਅਕਾਲ ਉਹ ਬੁਲਾਵੇ ਜਿਹਨੇ ਅੱਜ ਤੋਂ ਬਾਅਦ ਪ੍ਰਣ ਕਰ ਲਿਆ ਕਦੀ ਬੱਚੇ ਬੱਚੀ ਦੇ ਰਿਸ਼ਤੇ ਲਈ ਟੇਵਾ ਨਹੀਂ ਮੇਲਾਂਗੇ। ਗੁਰੂ ਵਾਹ ਵਾਹ ਹਾਰ ਗੂੰਜਾਂ ਪਾਤੀਆਂ ਤੁਸੀਂ ਆਖੋ ਸਤਨਾਮ। ਦਾਸ ਆਸ ਰੱਖਦਾ ਕਿ ਇਹ ਸਤਿ ਸ਼੍ਰੀ ਅਕਾਲ ਏਡੇ ਕੁ ਭੈ ਵਿੱਚ ਆਪ ਜੀ ਦੇ ਮੁੱਖ 'ਚੋਂ ਨਿਕਲੀ ਹੋਏਗੀ ਕਿ ਸੱਚਿਆ ਪਾਤਸ਼ਾਹ ਇਸ ਚੀਜ਼ ਦਾ ਹੰਕਾਰ ਵੀ ਨਾ ਆ ਜੇ, ਅਸੀਂ ਹੰਕਾਰ ਵੀ ਨਹੀਂ ਕਰਨਾ, ਨਿਮਰਤਾ 'ਚ ਰਹਿਣਾ, ਇਸ ਚੀਜ਼ ਦੀ ਮੈਂ ਵੀ ਨਾ ਆ ਜੇ ਅਤੇ ਸੱਚਿਆ ਪਾਤਸ਼ਾਹ ਮੈਨੂੰ ਇਹੋ ਪੜ੍ਹਾਈ ਕਰਾਈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਸਤਿਗੁਰੂ ਕਿਰਪਾ ਕਰਨ। ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਤੁਹਾਨੂੰ ਪਤਾ ਹੈ ਮਾਈ ਭਾਗੋ ਜੀ ਵਿਧਵਾ ਬਹਿਣ ਭਲਾਈ ਕੇਂਦਰ ਚੱਲ ਰਿਹਾ, ਦੋ ਭਲਾਈ ਕੇਂਦਰ ਚੱਲ ਰਹੇ ਨੇ, ਇਹ ਹੈਗਾ ਲਾਡੀ ਨੇੜੇ ਕਿਹੜੇ ਕਿਹੜੇ ਜਗ੍ਹਾ, ਇੱਕ ਓਲਡ ਰਜਿੰਦਰ ਨਗਰ, ਇੱਕ ਸ਼ਾਹਪੁਰੇ। ਕਿੰਨੀਆਂ ਟੋਟਲ ਬੀਬੀਆਂ ਦੋਵਾਂ 'ਚ? ਹਾਂ 300 ਬੀਬੀਆਂ ਨੇ। ਉਸ ਤਰ੍ਹਾਂ ਤੁਹਾਡੇ ਦਿੱਲੀ 'ਚ 6 ਵਿਧਵਾ ਬੀਬੀਆਂ ਦੇ ਕੇਂਦਰ ਚੱਲ ਰਹੇ, ਦੋਵਾਂ ਦੀ ਡਿਊਟੀ ਹੈ, ਬੱਚੇ ਕੋਲ ਹੈ। ਕਾਕਾ ਉਰੇ ਆ ਚਿਹਰਾ ਦਿਖਾ ਦੇ ਫਤਿਹ ਚੈਨਲ ਵਾਲੇ ਵੀ, ਇਹਦੇ ਨੂੰ ਅਸੀਸ ਦਿਆ ਕਰੋ। ਮੈਨੂੰ ਨਹੀਂ ਪਤਾ ਇਹ 300 ਬੀਬੀਆਂ ਅਤੇ ਐਂ ਸਮਝ ਲਓ ਵੀ ਇੱਕ ਬੀਬੀ ਦਾ 600 ਦਾ ਵੀ ਰਾਸ਼ਨ ਹੋਵੇ ਅਤੇ 2 ਲੱਖ ਮਹੀਨੇ ਦਾ ਕਿੱਥੋਂ ਇੰਤਜ਼ਾਮ ਕਰਨਾ, ਆਖੋ ਸਤਨਾਮ। ਔਰ ਹਰ ਮਹੀਨੇ ਇੰਤਜ਼ਾਮ ਇੱਕ ਬੰਨੇ ਗਿਆ ਨਹੀਂ ਫਿਰ, ਔਰ ਇਹਦੇ ਨੂੰ ਅਸੀਸ ਦੇ ਦਿਓ ਜਕਾਰੇ ਦੁਆਰਾ ਕਿ ਸਤਿਗੁਰੂ ਆ ਤੇ ਹੁਣ ਅਗਲੀ ਗੱਲ ਸੁਣ ਲਓ। ਜਿਹੜਾ ਭਾਈ ਪਰਮਜੀਤ ਸਿੰਘ ਨੇ ਉਪਰਾਲਾ ਕੀਤਾ, ਉਹ ਕਿੱਥੇ ਪਰਮਜੀਤ ਸਿੰਘ, ਆ ਉਹਨੂੰ ਵੀ ਬੁਲਾ ਲਓ। ਇਹਨਾਂ ਨੇ ਮਾਤਾ ਗੰਗਾ ਜੀ ਦੇ ਨਾਂ 'ਤੇ, ਹਾਂ ਮਾਤਾ ਗੰਗਾ ਜੀ ਦੇ ਜਿਹੜੀ ਨਾਂ 'ਤੇ ਵਿਧਵਾ ਦੇ ਲਈ ਸਕੀਮ ਸ਼ੁਰੂ ਕੀਤੀ ਹੈ। ਇਸ ਗੁਰਦੁਆਰੇ ਦੇ ਜਿਹੜੀ ਬੈਕ ਸਾਈਡ ਦੁਕਾਨਾਂ ਨੇ ਉੱਥੇ ਸਾਰਾ ਦਫ਼ਤਰ ਬਣਾਇਆ ਜਿੱਥੋਂ ਸਾਰਾ ਕਾਰਜ ਚੱਲੇਗਾ। ਇਸ ਵਿਧਵਾ ਬੀਬੀਆਂ ਦੇ ਲਈ ਸਮਝ ਲਓ ਵੀ ਇੱਥੇ ਨਵਾਂ ਵਿਧਵਾ ਬੀਬੀਆਂ ਦਾ ਕੇਂਦਰ ਵੀ ਖੁੱਲ੍ਹੇਗਾ ਅਤੇ ਉਹਨਾਂ ਬੀਬੀਆਂ ਦੇ ਲਈ ਹੋਰ ਨਵੀਆਂ ਸਕੀਮਾਂ, ਉਹਨਾਂ ਨੂੰ ਕਿਹੜੇ ਕਿਹੜੇ ਢੰਗ ਨਾਲ ਗੁਰਬਾਣੀ ਨਾਲ ਜੋੜਿਆ ਜਾਵੇ, ਸਿਮਰਨ ਨਾਲ ਜੋੜਿਆ ਜਾਵੇ। ਮੈਂ ਇੱਕ ਗੱਲ ਕਰ ਲਾਂ ਦਿਲ ਦੀ ਤੁਹਾਡੇ ਨਾਲ, ਜਿਹੜੀਆਂ ਅੰਮ੍ਰਿਤਸਰ 2,250 ਬੀਬੀਆਂ, ਜਿਹੜਾ ਅੰਮ੍ਰਿਤਸਰ ਕੇਂਦਰ ਚੱਲ ਰਿਹਾ ਨਾ, ਉੱਥੇ 2,250 ਬੀਬੀਆਂ ਹਰ ਮਹੀਨੇ ਰਾਸ਼ਨ, ਅਸੀਂ ਹਰ ਬੀਬੀ ਦਾ ਜਸਵੀਰ ਸਿੰਘ ਜੀ ਹਰ ਮਹੀਨੇ ਸਿਮਰਨ ਲਿਖਦੇ ਹਾਂ। ਜੇ ਹਿੰਦੂ ਧਰਮ ਦੀ ਤਾਂ ਰਾਮ ਜਪੇ, ਭਾਵੇਂ ਮੁਸਲਮਾਨ ਧਰਮ ਦੀ ਤਾਂ ਅੱਲਾ ਜਪੇ, ਸਿੱਖ ਧਰਮ ਦੀ ਤਾਂ ਵਾਹਿਗੁਰੂ ਜਪੇ, ਉਹ ਫਿਰ ਲਿਖਦੇ ਹਾਂ, ਅਗਲੀ ਵਾਰੀ ਪੁੱਛਦੇ ਹਾਂ। ਇੰਨਾ ਕੀਤਾ ਤੁਸੀਂ ਕਿ ਇਹ ਬੀਬੀਆਂ ਰਾਸ਼ਨ ਦੇ ਨਾਲ ਨਾਲ ਸਿਮਰਨ ਨਾਲ ਜੁੜਨ, ਸਿਮਰਨ ਨਾਲ ਜੁੜਨ ਨਾਲ ਹੋ ਸਕਦਾ ਰਾਸ਼ਨ ਲੈਣਾ ਹੀ ਨਾ ਪਵੇ, ਗੁਰੂ ਬੱਚਿਆਂ ਨੂੰ ਸਟੈਂਡ ਕਰ ਦੇਵੇ, ਕਿਰਪਾ ਕਰਦੇ। ਅਤੇ ਜਿਹੜਾ ਪਰਮਜੀਤ ਸਿੰਘ ਜੀ ਵੱਲੋਂ ਜੋ ਇਹਨਾਂ ਨੂੰ ਅਕਾਲ ਉਸਤਤ ਵਾਲੇ ਕਹਿੰਦੇ ਨੇ, ਹਜ਼ੂਰ ਸਾਹਿਬ ਦੀਆਂ ਸੀਸਾਂ ਨੇ ਇਹਨਾਂ ਦੇ ਸਿਰ ਦੇ ਉੱਤੇ, ਅਤੇ ਇਹ ਇਹਨਾਂ ਵੱਲੋਂ ਜਿਹੜਾ ਇੱਥੇ ਮਾਤਾ ਗੰਗਾ ਜੀ ਵਿਧਵਾ ਵੈਲਫੇਅਰ ਸਕੀਮ ਇਹ ਨਾਂ ਰੱਖਿਆ ਗਿਆ, ਜਿਹਦੀ ਅੱਜ ਇੱਥੇ ਸ਼ੁਭ ਸ਼ੁਰੂਆਤ ਸੱਚੇ ਪਾਤਸ਼ਾਹ ਕਰਾ ਰਹੇ ਨੇ। ਵਾਹਿਗੁਰੂ ਇਹਨਾਂ ਨੂੰ ਵੀ ਕਾਮਯਾਬੀ ਬਖਸ਼ਣ। ਬਾਹਰ ਕੈਂਸਰ ਦਾ ਕੈਂਪ ਲੱਗਾ, ਇਹ ਗੱਲ ਮੈਂ ਡਿਟੇਲ ਨਾਲ ਕਰਦਾ ਮਾੜੀ ਜੀ ਇੱਕ ਮਿੰਟ। ਇਹ ਬੜਾ ਵੱਡਾ ਉਪਰਾਲਾ, ਮੈਨੂੰ ਡਾਕਟਰ ਜੀ ਦਾ ਨਾਂ ਭੁੱਲ ਗਿਆ, ਲੇਡੀਜ਼ ਜਿਹੜੇ ਸਟੇਜ 'ਤੇ ਆਏ ਸੀ, ਹਾਂ ਮੀਨੂ ਵਾਲੀ ਆ, ਬੜਾ ਵੱਡਾ ਉਪਰਾਲਾ ਕਿ ਕੁਝ ਟੈਸਟ ਪਹਿਲੇ ਹੀ ਹੋ ਜਾਣ, ਵੀ ਜੇ ਕੋਈ ਚੀਜ਼ ਸ਼ੁਰੂ ਹੋਈ ਹੋਵੇ ਉਹ ਪਹਿਲੇ ਹੀ ਕੰਟਰੋਲ 'ਚ ਫੜੀ ਜਾਵੇ। ਤੀਜੀ ਸਟੇਜ 'ਤੇ ਕੈਂਸਰ ਆ ਗਈ, ਦੂਜੀ 'ਤੇ ਆ ਗਈ, ਫੋਰਥ ਸਟੇਜ 'ਤੇ ਇਲਾਜ ਹੀ ਕੋਈ ਨਹੀਂ, ਅਤੇ ਉਸ ਤੋਂ ਪਹਿਲੇ ਉਹਦਾ ਕਵਰ ਹੋ ਸਕੇ। ਇਹ ਸਾਡੇ ਲਾਡੀ ਵੀਰ ਜੀ ਦਲਜੀਤ ਸਿੰਘ ਅਤੇ ਪਰਮਜੀਤ ਸਿੰਘ ਨੇ ਉਪਰਾਲਾ ਕੀਤਾ, ਇਹ ਬਾਹਰ ਸਾਰਾ ਇਹ
मैक्स हस्पताल दे वल्लों डॉक्टर आए ने ये तुहाडे चो कोई भी अपने टेस्ट सारा कारज उन्हां दा जिवें भी मेरा फ्री हो रहा है ते इहदे नाल और जिहड़े जिहड़े उन्हां दे टेस्ट करने ने उहदे विच्चों कोई कितें किनका इस चीज़ की खुशबू आ रही होवे कैंसर की वह पहले उस चीज़ को कवर कर लेंगे ने ये जिहड़ा भी बाहर कैंप चों लाभ लेना चाहे लै सकदा है सच्चे पातशाह कृपा करन ए सटाल बार लगा जी अठ किताबा वाहगुरु ने लिखाई हैं ये अठे ही कोई बिजनेस नाल नहीं केवल प्रचार नाल एक है 12 नंबर नवा आया है 11 नंबर तक सी पेन ड्राइव ये 12 नंबर नवा आया है इहदे विच भी 39 कीर्तन ने माँ दे फर्ज जिन्ना चलिया ना टॉपिक माँ दे फर्ज वो सारा इहदे विच 39 दे 39 कीर्तन एक कीर्तन कोई सवा घंटे डेढ़ घंटे का ते 11 नंबर पहले भी वह भी लै सकते हो ए सीडिया ए रसाले दिखा दे तुझे ये सारा स्टाल बार लगा है कोई बिजनेस नाल नहीं प्रचार के तौर नाल सच्चे पातशाह कृपा करन इनिया हाजरियां प्रवान करो आओ एक बारी पंक्ति बोलियो जी फिर कुछ जरूरी अनाउंसमेंटा आप जी ने सांझियां करनगे वीर जी जड़ी है माया दे गए हो ये भी एक एक पैसा विधवा बीबिया के मुख च आनंद दाना दो हस्पताल दो सरावान बाबा दीप सिंह का जन्म स्थान ते भाई तारू सिंह जी का जन्म स्थान ये दो महान शहीदों के जन्म स्थानों की कार सेवा महाराज ने झोली च पाई है ये माया इन्हों कार्यों वरती जाती है आओ बड़े प्यार दे नाल ऐ गुरुद्वारे की सारी कमेटी का धन्यवाद जिन्हों ने इन दोवे संस्थावान सहयोग दिता है सारा कैंसर का कैंप असली गुरुद्वारे इस वास्ते होंगे ने कि जिथे भले दे परोपकार दे नाम के कारज चलन गुरु के ग्रंथी गुरु के वजीर इन्हों का भी धन्यवाद सारिया के प्यार सदका समागम फतेह चैनल का बहुत धन्यवाद जिन्होंने दिन के समय ऐतवार ये सारी बुकिंग करके प्यार बख्शे अपना महाराज फतेह टीवी कहते कि चैनल टीवी है हाँ फतेह टीवी का भी बहुत धन्यवाद जिन्होंने सारा इनू लाइव दे के प्यार बख्शे इस संस्थावान आओ जी सारे प्यार ना पढ़ो जी कृपा करो गुरु बिना मैं नाई हो गुरु हाँ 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 मैं हाँ हाँ गुरु बिना गुरु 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 कर मन मोर गुरु बिना मैं नहीं होर गुरु बिना मैं नहीं होर गुर पैर हर गुर पैर हर जी की बेर था हो जी की बेर था हो ओ गुर पैर हर ओ गुर पैर हर गुर पैर दास कर सो गुर पैर दास कर बोले प्रवान करो तो हूँ वीर जी आप जी के दर्शन कर रहे ने ते सारी संगत जेडे उठ के गए भी ने वो भी सुन लो जेडे बैठे वह भी ए जड़ा विधवा बीबिया का केंद्र दो चल रहे एक अज नवा आरंभ होया ते मुंडे का जन्मदिन हो विआह दी एनवर्सरी हो इन्हां नूं मिल लिया करो कि साढ़े मुंडे का जन्मदिन है असी 15,000 केकों से नहीं लाना तुहानू दसो कि दाल चाहिए आखो सतनाम 300 परिवार केड़े चावल चाहिए है की आटा यह जे ढंगा जन्मदिन एनवर्सरियां मनाओ कि तुहाडियां वो जिहड़ा दसवंद है वह जिहड़ा खर्चा उधर है ना असली शीशा गुरु दियां मिलदियां सच्चे पातशाह संगत दे उत्ते कृपा करन कोई भी चीज संगत के सहयोग बिना नहीं चलती आखो सतनाम।
ਤੇ ਇਸ ਢੰਗ ਨਾਲ ਆਪਣੀਆਂ ਖੁਸ਼ੀਆਂ ਮਨਾਈਏ ਜਿਹਦੇ 'ਚ ਪਰਉਪਕਾਰ ਦੇ ਕਾਰਜ ਹੋਣ। ਹੁਣ ਵੀਰ ਜੀ ਅਗਲਾ ਪ੍ਰੋਗਰਾਮ ਆਪ ਜੀ ਨੂੰ ਦੱਸ ਰਹੇ, ਫਤਿਹ ਢਿੱਲੀ ਨਾ ਬੁਲਾਇਓ, ਅਸੀਸ ਦਿਓ ਜਥੇ ਨੂੰ। ਵਾਹਿਗੁਰੂ ਜੀ ਕਾ ਖਾਲਸਾ।